Okay. Yes, students. So we move with this topic, and this topic is basically concerned with type of test. ठीक है? क्योंकि we have according to your syllabus we have type of evaluation and under that category असी उधर जो cover करांगे थोड़े को जो टॉपिक्स नेगे teacher made test standardized test. ओके जी, सो मैं उसे टॉपिक नु ही लेके चल रही हूं. फर्स्ट है टाइप ऑफ टेस्ट. टेस्ट की नेगे बेसिकली वी यूज टेस्ट. टेस्ट क्यों यूज करने ने, टेस्ट के पीछे पर्पस की है साडा, असि इन चीजा नु फोकस करदी. सो टाइप ऑफ टेस्ट भी अगर मैं गल करदी ना, टाइप ऑफ टेस्ट वी यूज टू मेजर अचीवमेंट लेवल ऑफ स्टूडेंट. सो जेडे टेस्ट ने दीज आर कंस्ट्रक्टेड बाय teachers for their classroom consumption. ठीक है, ते इदे नाल नाल जो टेस्ट नेगे these are also some tests which are standardized. क्योंकि किसे तरीके नाल तुसी जदों टेस्ट नू यूज करदे हो ते साडे कोल की आउंदे ने जो भी टेस्ट आउणगे जिवें असीं गल करदे हां. जस्ट वेट. ओके, सो मैं इतों स्टार्ट करा कि मैं ज्यादा लिंगर ऑन नहीं करना प्रोसैस न, क्योंकि इसे पार्ट चो कुछ पार्ट थोड़े को है जो यूनिट टू यूनिट टू च करोगे. जिसे तुम रशपाल सर कराओगे स्टैंडर्डाइज्ड टेस्ट की होंगे, स्टैंडर्डाइज्ड टेस्ट के स्टैप्स की ने, वो चीजा उतो भी करोगे जो रशपाल सर तुम टॉपिक करवाएंगे. कंस्ट्रक्शन ऑफ टेस्ट प्लैनिंग प्रैपरेशन ट्राई आउट एंड इवैल्यूएशन उसे असं जे स्टैप्स ने दे आर अंडर स्टैंडर्डाइज्ड टेस्ट. बट हियर I am focusing on teacher made test and standardized test in general. ਜਿਵੇਂ ਸਿਮਰਨ ਨੂੰ ਮੈਂ ਕੁਐਸਚਨ ਕੀਤਾ ਸੀ, ਸਿਮਰਨ ਨੇ ਮੈਨੂੰ ਕਿਹਾ ਕਿ ਅਸੀਂ ਯੂਜ਼ਸ ਤੱਕ ਕਰ ਚੁੱਕੇ ਹਾਂ ਸਟੈਂਡਰਡਾਈਜ਼ਡ ਟੈਸਟ ਕੀ ਨੇ, ਟੀਚਰ ਮੇਡ ਟੈਸਟ ਕੀ ਨੇ, ਉਹਨਾਂ ਦੀਆਂ ਯੂਜ਼ਸ ਕੀ ਨੇ, ਇਹ ਚੀਜ਼ ਅਸੀਂ ਕਰ ਚੁੱਕੇ ਹਾਂ. ਸੋ ਇਹਨੂੰ ਥੋੜਾ ਜਿਹਾ ਫਾਸਟ ਮੋਡ ਤੇ ਅਸੀਂ ਕਰਦੇ ਹਾਂ. ਇੱਥੇ ਤੁਹਾਡੇ ਕੋਲ ਹੈ ਟੀਚਰ ਮੇਡ ਟੈਸਟ. ਟੀਚਰ ਮੇਡ ਟੈਸਟ ਜਿਹੜੇ ਹੋਣਗੇ ਬੇਸਿਕਲੀ ਦੇ ਆਰ ਕੇਅਰਫੁਲੀ ਕੰਸਟਰਕਟਡ ਬਾਈ ਦਾ ਟੀਚਰ. ਠੀਕ ਹੈ, ਔਰ ਇਹ ਟੈਸਟ ਉਹ ਹੋਣਗੇ ਜਿਵੇਂ ਅਸੀਂ ਮੈਂ ਇੱਥੇ ਤੁਹਾਨੂੰ ਲਿਖ ਰਹੀ ਹਾਂ. ਬੇਸਿਕਲੀ ਜਿਹੜੇ ਟੀਚਰ ਮੇਡ ਟੈਸਟ ਨੇ ਇਹਨਾਂ ਇਹ ਯੂਜ਼ ਕੀਤੇ ਜਾਂਦੇ ਨੇ ਟੂ ਇਵੈਲੂਏਟ ਦਾ ਪ੍ਰੋਗਰੈਸ ਆਫ ਦਾ ਸਟੂਡੈਂਟ ਇਨ ਸਕੂਲ. ਤੇ ਜਿਹੜੇ ਦੀਜ਼ ਕਾਈਂਡ ਆਫ ਟੈਸਟ ਨੇ ਦੇ ਵੇਰੀ ਫਰੋਮ ਸਕੂਲ ਟੂ ਸਕੂਲ ਐਸ ਵੈਲ ਐਸ ਟੀਚਰ ਟੂ ਟੀਚਰ. ਮੈਂ ਆਪਣਾ ਟੋਪਿਕ ਇਫ ਆਈ ਵਾਂਟ ਟੂ ਆਸਕ ਕੁਐਸਚਨ ਫਰੋਮ ਯੂ ਸਟੂਡੈਂਟਸ ਇਨ ਦਿਸ ਟਾਈਮ, ਤੇ ਜੇ ਮੈਨੂੰ ਲੱਗੇ ਮੈਂ ਕੁਐਸਚਨ ਪੁੱਟ ਕਰਨਾ ਤਾਂ ਮੈਂ ਤੁਹਾਨੂੰ ਪੁੱਛਾਂਗੀ ਵਟ ਇਜ਼ ਦਾ ਡਿਫਰੈਂਸ ਬਿਟਵੀਨ ਟੀਚਰ ਮੇਡ ਟੈਸਟ ਐਂਡ ਸਟੈਂਡਰਡਾਈਜ਼ਡ ਟੈਸਟ. ਤੇ ਜੇ ਇਹੀ ਕੁਐਸਚਨ ਕਿਸੇ ਹੋਰ ਜਗ੍ਹਾ ਤੇ ਪੁੱਛਿਆ ਜਾਏਗਾ ਉਹਨੂੰ ਕੁਐਸਚਨ ਨੂੰ ਵੇਰੀ ਕਰਕੇ ਵੀ ਪੁੱਛਿਆ ਜਾ ਸਕਦਾ. ਠੀਕ ਹੈ, ਸੋ ਜਿਹੜੇ ਉਹ ਚੇਂਜ ਕਰਦੇ ਆ. ਔਰ ਦੂਜੀ ਗੱਲ, ਸਕੂਲ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਮੈਂ ਇੱਥੇ ਕਹਿ ਰਹੀ ਹਾਂ ਸਕੂਲ ਟੂ ਸਕੂਲ ਵੇਰੀ ਕਰਦੇ ਨੇ, ਟੀਚਰ ਟੂ ਟੀਚਰ ਵੇਰੀ ਕਰਦੇ ਨੇ. ਤੁਸੀਂ ਦੇਖੋ ਹਰ ਸਕੂਲ ਦਾ ਇੱਕ ਇਵੈਲੂਏਸ਼ਨ ਦਾ ਆਪਣਾ ਇੱਕ ਵੇ ਆਊਟ ਹੁੰਦਾ ਬੱਚਿਆਂ ਦੀ ਪ੍ਰੋਗਰੈਸ ਨੂੰ ਚੈੱਕ ਕਰਨ ਦਾ. ਤੋ ਜਿਹੜੇ ਉਹ ਉਸ ਤਰ੍ਹਾਂ ਦੇ ਟੈਸਟ ਨੇ, ਦੈਟ ਟੈਸਟ ਆਰ ਨੋਨ ਐਜ਼ ਟੀਚਰ ਮੇਡ ਟੈਸਟ. The test result can be used for student, teachers, for other administrative purposes. Jede test ne ge jadon assi inna nu use karde ha, so eh jede test use kite jande ne eh normally assi bachchan de jada unna ne test perform karre ne us nu bachchan layi kivein use karna, use kide layi ne, use for kide layi ne, teachers layi, students layi te other jede administrator layi. These tests are very simple to use. ਕਿਉਂਕਿ ਇਹਦੇ 'ਚ ਕੋਈ ਇਸ ਤਰ੍ਹਾਂ ਦਾ ਕੋਈ ਫੁੱਲ ਫਲੈਸ ਕੋਈ ਪ੍ਰੋਸੀਜਰ ਨਹੀਂ ਹੈ. ਇਟਸ ਅ ਵੈਰੀ ਸਿੰਪਲ ਕਿ ਅਸੀਂ ਇਹਨਾਂ ਨੂੰ ਜਦੋਂ ਯੂਜ਼ ਕਰਦੇ ਹਾਂ ਤਾਂ ਯੂਜ਼ ਕਰਨ ਵੇਲੇ ਸਾਡੇ ਕੋਲ ਕੀ ਹੁੰਦੇ ਨੇਗੇ ਜਿਹੜੇ ਇਹ ਟੈਸਟ ਨੇਗੇ ਬਹੁਤ ਈਜ਼ੀ ਨੇ, ਕਿਉਂਕਿ ਇਹਦੇ 'ਚ ਕੋਈ ਅਸੀਂ ਨੋਰਮਸ ਨਹੀਂ ਸੈੱਟ ਕਰਨੇ, ਕੋਈ ਟੈਸਟ ਦੀ ਰਿਲਾਇਬਿਲਟੀ ਨਹੀਂ ਫਾਇੰਡ ਆਊਟ ਕਰਨੀ, ਕੋਈ ਵੈਲਿਡਿਟੀ ਨਹੀਂ ਫਾਇੰਡ ਆਊਟ ਕਰਨੀ. ਇਟਸ ਵੈਰੀ ਈਜ਼ੀ. ਸੋ ਇਸੇ ਕਰਕੇ ਕੀ ਆ, ਦੀਸ ਕਾਇੰਡ ਆਫ ਟੈਸਟ ਆਰ ਈਜ਼ੀ ਫੋਰ ਦਾ ਸਟੂਡੈਂਟਸ. Teachers can assess the strengths and weakness of the students through this these kind of jede test ne jadon class ch apply kite jande ne tan bachyan diyan strengths nu te weaknesses nu find out karan layi teacher ki karde ne. These kind of tests are used in the classroom. These are conducted continuously and children get immediate feedback. Jadon eh test conduct kite jande ne, test use kite jande ne, ede naal ki hoega bachyan nu jadon assi time to time day by day koi na koi test lende rehne ha, in that way ਬੱਚਿਆਂ ਨੂੰ ਕੀ ਮਿਲਦੀ ਹੈ, ਇਮੀਡੀਏਟ ਫੀਡਬੈਕ ਮਿਲਦੀ ਹੈ. ਔਰ ਬੱਚੇ ਅਕੋਰਡਿੰਗ ਟੂ ਦੈਟ ਫੀਡਬੈਕ ਆਪਣੇ ਆਪ ਨੂੰ ਕੀ ਕਰਦੇ ਨੇ, ਟਰਾਈ ਟੂ ਇੰਪਰੂਵ. ਜਦੋਂ ਅਸੀਂ ਇਫ ਵੀ ਟਾਕ ਅਬਾਊਟ ਸਟੈਪਸ ਇਨ ਦਿਸ ਕਾਈਂਡ ਆਫ ਟੈਸਟ,
I'm not going further. I'm saying that I'm not going for the detail. So ਇੱਥੇ ਅਸੀਂ ਗੱਲ ਕਰਦੇ ਹਾਂ ਜਦੋਂ ਇਹਨਾਂ ਦੀ ਸਟੈਪਸ ਦੀ ਗੱਲ ਕਰਦੇ ਹਾਂ ਜਿਹੜੀ ਕੰਸਟਰਕਸ਼ਨ ਹੋਏਗੀ ਵਿੱਚ ਅਸੀਂ ਕੀ ਕਰਾਂਗੇ ਪਲੈਨਿੰਗ ਕਰਾਂਗੇ ਫਸਟ ਆਫ ਆਲ ਟੀਚਰ ਕੀ ਕਰੇਗਾ ਪਲਾਨ ਕਰੇਗਾ ਕਿ ਕਿਵੇਂ ਉਹਨੇ ਫਰਦਰ ਕੀ ਕਰਨਾ ਹੈਗਾ ਮੂਵ ਕਰਨਾ ਠੀਕ ਹੈ ਸੈਕਿੰਡਲੀ ਕਵਰ ਟੌਪਿਕ ਕਿੰਨਾ ਕਵਰ ਕਰਨਾ ਪ੍ਰੈਪਰੇਸ਼ਨ ਕਿਵੇਂ ਕਰਨੀ ਹੈ ਟੀਚਰ ਨੇ ਠੀਕ ਹੈ ਸੋ ਇਹ ਕੁਛ ਇਹਦੀਆਂ ਸਰਟਨ ਲਾਇਬਿਲਿਟੀਜ਼ ਹੁੰਦੀਆਂ ਨੇ ਕਿ ਅਸੀਂ ਕਿਸ ਤਰ੍ਹਾਂ ਦੀਆਂ ਆਈਟਮਸ ਬੱਚਾ ਕੁਐਸਚਨ ਕਿਸ ਤਰ੍ਹਾਂ ਦੇ ਫਰੇਮ ਕਰਨੇ ਨੇ ਕਿਵੇਂ ਬੱਚਿਆਂ ਦੀ ਨੌਲੇਜ ਦੀ ਅੰਡਰਸਟੈਂਡਿੰਗ ਨੂੰ ਚੈੱਕ ਕਰਨਾ ਸੋ ਕਿਸ ਤਰ੍ਹਾਂ ਦੇ ਜਿਹੜੀ ਅਸੀਂ ਜਦੋਂ ਪ੍ਰੈਪਰੇਸ਼ਨ ਕਰਨੀ ਆ ਤਾਂ ਕਿਸ ਤਰ੍ਹਾਂ ਦੇ ਪ੍ਰੈਕਟੀਕਲ ਆਸਪੈਕਟ ਅਸੀਂ ਕੰਸਿਡਰ ਕਰਨੇ ਨੇ ਇਸ ਤੋਂ ਇਲਾਵਾ ਇਹਦੇ ਚ ਅਸੀਂ ਕਹਿੰਦੇ ਆ ਕਿ ਸਮ ਵੀ ਆਰ ਆਲਸੋ ਪ੍ਰੋਵਾਈਡ ਸਮ ਡਾਇਰੈਕਸ਼ਨਸ ਸੋ ਜੋ ਡਾਇਰੈਕਸ਼ਨਸ ਨੇ ਗਿਆ ਲਾਈਕ ਫੋਰ ਐਗਜ਼ਾਮਪਲ ਕਿਉਂਕਿ ਸਾਨੂੰ ਇਹ ਪਤਾ ਕਿ ਵੀ ਸਾਡੇ ਕੋਲ ਕੀ ਆ ਇਫ ਵੀ ਗੋ ਫੋਰ ਅ ਸਕੂਲ ਅਕੋਰਡਿੰਗ ਟੂ ਅ ਸਕੂਲ ਟਾਈਮ ਟੇਬਲ ਵੀ ਹੈ 40 ਮਿੰਟਸ ਟੂ ਕੰਪਲੀਟ ਅ ਵਨ ਕਲਾਸ ਸੋ ਫੋਰ ਦੈਟ ਕਾਇੰਡ ਆਫ ਕਲਾਸ ਸਾਡੇ ਕੋਲ ਕੀ ਹੋਏਗਾ ਅਸੀਂ ਬੱਚਿਆਂ ਨੂੰ ਫਿਕਸ ਕਰਾਂਗੇ ਜਿਵੇਂ ਅਸੀਂ ਟਾਈਮ ਡਿਊਰੇਸ਼ਨ ਕੀ ਕਰਾਂਗੇ ਟਾਈਮ ਲਿਮਿਟ ਕੰਪਲੀਟ ਫਿਕਸ ਕਰਾਂਗੇ ਟੂ ਕੰਪਲੀਸ਼ਨ ਵਿਦ ਦਾ ਟੈਸਟ ਮਾਰਕਸ ਅਲੋਟਡ ਟੂ ਈਚ ਆਈਟਮ ਰਿਕੁਆਇਰਡ ਨੰਬਰ ਆਫ ਆਈਟਮ ਟੂ ਬੀ ਅਟੈਂਪਟ ਹਾਓ ਐਂਡ ਵੇਅਰ ਦਾ ਰਿਕਾਰਡ ਦਾ ਆਨਸਰ ਐਂਡ ਮਟੀਰੀਅਲ ਲਾਈਕ ਫੋਰ ਐਗਜ਼ਾਮਪਲ ਸਮਟਾਈਮ ਵੀ ਨੀਡ ਗ੍ਰਾਫ ਪੇਪਰ ਲੋਗਰਿਥਮਿਕ ਟੇਬਲ ਐਂਡ ਸਮਟਾਈਮ ਵੀ ਸਰਟਨ ਕਾਇੰਡ ਆਫ ਮਟੀਰੀਅਲ ਦੈਟ ਵੀ ਯੂਜ ਫੋਰ ਦੈਟ ਪਰਪਸ ਤਾਂ ਕਿ ਬੱਚਾ ਜਦੋਂ ਕਲਾਸ ਟੈਸਟ ਪਰਫੋਰਮ ਕਰੇਗਾ ਤੇ ਇਨ ਦੈਟ ਟਾਈਮ ਟੀਚਰ ਕੀ ਕਰੇਗਾ ਇਹ ਡਾਇਰੈਕਸ਼ਨ ਵੀ ਬੱਚੇ ਨੂੰ ਕੀ ਕਰੇਗਾ ਪ੍ਰੋਵਾਈਡ ਕਰੇਗਾ So this is a just a brief introduction about teacher made test. So je main ide ch hi agge chaldi ha standardized test. Standardized test ki nege it's something different from teacher made test. Kyunki at the last assi ek ve ide ch cover karange what is the difference between teacher made test and standardized test. Standardized test it's just an measurement instrument that we use to measure actually jo assi fix karke challe ha sada aim ki hai measure karan da according to that assi ki measure karna chahunde the process jada standardization jadon assi karde ha kise test di that demand more critical analysis of the ki hoega as compared to teacher made test itthe assi jyada focus in that time when we work on standardized test ਅਸੀਂ ਕੁਝ ਸਟਰਕਚਰ ਫਿਕਸ ਕਰ ਲੈਂਦੇ ਹਾਂ ਟੀਚਰ ਮੇਡ ਟੈਸਟ ਟੀਚਰ ਆਪਣੇ ਅਕੋਰਡਿੰਗ ਮੈਨੇਜ ਕਰ ਲੈਂਦਾ ਦੈਟ ਵੇਰੀ ਫਰੋਮ ਟੀਚਰ ਟੂ ਟੀਚਰ ਬਟ ਜੋ ਸਟੈਂਡਰਡਾਈਜ਼ਡ ਟੈਸਟ ਨੇ ਦੇ ਆਰ ਨਾਟ ਵੇਰੀ ਫਰੋਮ ਟੀਚਰ ਟੂ ਟੀਚਰ ਸਟੈਂਡਰਡਾਈਜ਼ਡ ਟੈਸਟ ਦੇ ਵਿੱਚ ਇੱਕ ਸਟੈਂਡਰਡ ਇੰਸਟਰਕਸ਼ਨਸ ਹੋਣਗੀਆਂ ਇੱਕ ਸਟੈਂਡਰਡਾਈਜ਼ਡ ਪਲੈਟਫਾਰਮ ਹੋਏਗਾ ਇੱਕ ਸਟੈਂਡਰਡਾਈਜ਼ਡ ਪੈਟਰਨ ਹੋਏਗਾ ਜਿਹਨੂੰ ਜਿੰਨੇ ਵੀ ਟੀਚਰਸ ਹੋਣਗੇ ਆਲ ਦਾ ਟੀਚਰ ਮਸਟ ਫੋਲੋ ਦੈਟ ਪ੍ਰੋਸੈਸ ਸੋ ਇਹਦੇ ਚ ਕੁਛ ਅਸੀਂ ਜਿਹੜੀਆਂ ਆਸਪੈਕਟਸ ਨੂੰ ਕੀ ਰੱਖਦੇ ਹਾਂ ਮਾਈਂਡ ਚ ਰੱਖਦੇ ਹਾਂ ਲਾਈਕ ਸਬਜੈਕਟ ਮੈਟਰ ਕਿੰਨਾ ਕਵਰ ਕਰਨਾ ਰਿਗਰਸ ਪਲੈਨਿੰਗ ਹੋਏਗੀ ਟੈਸਟ ਦੀ ਮੋਰ ਐਕੂਰੇਟ ਕੰਸਟਰਕਸ਼ਨ ਆਫ ਟੈਸਟ ਆਈਟਮ ਹੋਏਗਾ ਅਨਾਲਿਸਿਸ ਐਂਡ ਰਿਫਾਈਨਮੈਂਟ ਕੰਡੀਸ਼ਨਸ ਹੋਣਗੀਆਂ ਫਾਰ ਐਡਮਿਨਿਸਟ੍ਰੇਸ਼ਨ ਐਂਡ ਸਕੋਰਿੰਗ ਮੀਨਸ ਜਦੋਂ ਤੁਸੀਂ ਮੈਂ ਫਿਰ ਉਹੀ ਗੱਲ ਰਿਪੀਟ ਕਰ ਰਹੀ ਹਾਂ ਦੁਬਾਰਾ ਤੋਂ ਵੈਨ ਯੂ ਡੂ ਦਿਸ ਟੋਪਿਕ ਇਨ ਯੂਨਿਟ 2 ਕੰਸਟਰਕਸ਼ਨ ਆਫ ਟੈਸਟ ਇਨ ਦੈਟ ਟਾਈਮ ਯੂ ਫੋਕਸਡ ਔਨ ਦੀਸ ਆਸਪੈਕਟ ਲਾਈਕ ਸਬਜੈਕਟ ਮੈਟਰ ਆਬਜੈਕਟਿਵ ਕਿਵੇਂ ਫਰੇਮ ਕਰਾਂਗੇ ਅਸੀਂ ਪਲੈਨਿੰਗ ਕਿਵੇਂ ਕਰਾਂਗੇ ਟੈਸਟ ਜਿਹੜੀਆਂ ਅਸੀਂ ਆਈਟਮਸ ਕੰਸਟਰਕਟ ਕਰ ਰਹੀਆਂ ਨੇ ਜਦੋਂ ਕੰਸਟਰਕਟ ਕਰ ਰਹੇ ਹਾਂ ਆਈਟਮ ਕੰਸਟਰਕਟ ਕਰਨ ਵੇਲੇ ਇਸ ਚੀਜ਼ ਨੂੰ ਮਾਇੰਡ 'ਚ ਜ਼ਰੂਰ ਰੱਖਾਂਗੇ ਵੀ ਸਾਡੀਆਂ ਜਿਹੜੀਆਂ ਆਈਟਮਸ ਨੇ ਉਹ ਜ਼ਿਆਦਾ ਡਿਫੀਕਲਟ ਨਾ ਹੋਣ ਜ਼ਿਆਦਾ ਈਜ਼ੀ ਨਾ ਹੋਣ ਜਾਂ ਜ਼ਿਆਦਾ ਕਿਸ ਤਰ੍ਹਾਂ ਦੀਆਂ ਆਈਟਮਸ ਰੱਖਣੀਆਂ ਨੇ ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੇ ਟੈਸਟ ਨੂੰ ਅਪਲਾਈ ਕਰਨਾ ਇਨ ਕਲਾਸਰੂਮ ਸਿਚੁਏਸ਼ਨ ਦੈਟ ਮੀਨਸ ਸਾਡੇ ਕੋਲ ਕੀ ਹੋਣਗੇ ਡਿਫਰੈਂਟ ਕਾਇੰਡ ਆਫ ਸਟੂਡੈਂਟਸ ਹੋਣਗੇ ਇੱਕ ਟਰਮ ਮੈਂ ਤੁਹਾਨੂੰ ਕਹਿ ਰਹੀ ਹਾਂ ਜੇ ਤੁਸੀਂ ਹੁਣ ਐਨਈਪੀ ਤੁਸੀਂ ਇੱਕ ਵਾਰੀ ਉਹ ਵੀਡੀਓ ਜ਼ਰੂਰ ਵਿਜ਼ਿਟ ਕਰ ਲਿਓ ਦੇਖ ਲਿਓ ਵਾਚ ਕਰਿਓ ਵੀਡੀਓ ਉੱਥੇ ਤੁਹਾਨੂੰ ਐਨਈਪੀ ਦਾ ਕਨਸੈਪਟ ਸਮਝ ਆਏਗਾ ਐਨਈਪੀ ਮੀਨਸ ਨਾਰਮਲ ਪ੍ਰੋਗਰਾਮ ਬੱਚੇ ਪਲੀਜ਼ ਮਾਈਕ ਕਿਸੇ ਦਾ ਆਨ ਓਕੇ ਯੈਸ ਹਾਂਜੀ ਸੋ ਐਨਈਪੀ ਐਨਈਪੀ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਜਦੋਂ ਤੁਸੀਂ ਆਈਟਮਸ ਨੂੰ ਕੰਸਟਰਕਟ ਕਰਨਾ ਇਨ ਦੈਟ ਟਾਈਮ ਵੀ ਫੋਕਸਡ ਔਨ ਕਿ ਸਾਡੇ ਕੋਲ ਕਲਾਸ ਦੇ ਵਿੱਚ ਐਵਰੇਜ ਸਟੂਡੈਂਟਸ ਵੀ ਨੇ
ਗਿਫਟਡ ਵੀ ਨੇ ਤੇ ਸਾਡੇ ਕੋਲ ਕੀ ਨੇਗੇ ਬੈਕਵਰਡ ਸਟੂਡੈਂਟਸ ਵੀ, ਮਤਲਬ ਬਲੋ ਐਵਰੇਜ ਨੂੰ ਅਸੀਂ ਸਲੋ ਲਰਨਰ ਕਹਿੰਦੇ ਹਾਂ ਉਹ ਸਟੂਡੈਂਟਸ ਵੀ। ਸੋ ਅਸੀਂ ਉਸ ਅਕੋਰਡਿੰਗ ਕੰਸਟਰਕਸ਼ਨ ਜਿਹੜੀਆਂ ਨੇਗੀਆਂ ਐਕੂਰੇਟ ਆਈਟਮਸ ਨੂੰ ਕੀ ਕਰਾਂਗੇ ਕੰਸਟਰਕਟ ਕਰਾਂਗੇ। ਦੈਨ ਉਸ ਤੋਂ ਬਾਅਦ ਉਹਦੀ ਐਡਮਿਨਿਸਟ੍ਰੇਸ਼ਨ ਕਿਵੇਂ ਕਰਨੀ ਹੈ, ਸਕੋਰਿੰਗ ਕਿਵੇਂ ਕਰਨੀ ਹੈ। ਦੁਨੀਆਂ ਦੀ ਇੱਕ ਐਗਜ਼ਾਮਪਲ ਦਿੰਦੀ ਹਾਂ, ਤੁਸੀਂ ਸਾਈਕੋਲੋਜੀ ਚ ਸ਼ਾਇਦ ਸਰ ਨਾਲ ਤੁਹਾਨੂੰ ਕਰਵਾ ਦਿੱਤਾ ਹੋਣਾ ਜਾਂ ਕਰਵਾਉਣਗੇ, ਮੈਮ ਨੇ ਸ਼ਾਇਦ ਰਿਬਨ ਪ੍ਰੋਗਰੈਸਿਵ ਮੈਟ੍ਰਿਸਿਕ ਦਾ ਇੱਕ ਟੈਸਟ ਕਰਾਇਆ, ਕਰ ਚੁੱਕੇ ਹੋ ਰਿਬਨ ਪ੍ਰੋਗਰੈਸਿਵ ਯਾ ਸਟੂਡੈਂਟਸ? ਯੈਸ ਮੈਮ। ਓਕੇ, ਸੋ ਦੈਟ ਕਾਈਂਡ ਆਫ ਟੈਸਟ ਇਜ਼ ਨੋਨ ਐਸ ਸਟੈਂਡਰਡਾਈਜ਼ਡ ਟੈਸਟ। ਠੀਕ ਹੈ, ਵਾਈ ਵੀ ਕਾਲ ਦਿਸ ਦੈਟ ਸਟੈਂਡਰਡਾਈਜ਼ਡ ਟੈਸਟ, ਕਿਉਂਕਿ ਉਹ ਜਿਹੜਾ ਟੈਸਟ ਹੈ ਦੈਟ ਇਜ਼ ਸਟੈਂਡਰਡਾਈਜ਼ਡ ਔਨ ਅ ਸਰਟਨ ਨੋਰਮਸ। ਐਂਡ ਸਾਡੇ ਕੋਲ ਕੀ ਹੈ, ਤੁਹਾਨੂੰ ਮੈਮ ਨੇ ਇੱਕ ਉਹਦੇ ਲਈ ਤੁਹਾਨੂੰ ਉਹਦਾ ਮੈਨੂਅਲ ਵੀ ਦਿੱਤਾ ਹੋਣਾ, ਮੈਮ ਨੇ ਗਾਈਡਲਾਈਨਸ ਦਿੱਤੀ ਹੋਣਗੀਆਂ ਵੀ ਤੁਸੀਂ ਇਹਦੀ ਸਕੋਰਿੰਗ ਕਿਵੇਂ ਕਰਨੀ ਹੈ। ਜਦੋਂ ਤੁਸੀਂ ਅਪਲਾਈ ਕੀਤਾ ਟੈਸਟ ਅਪਲਾਈ ਕਰਨ ਤੋਂ ਬਾਅਦ ਸਕੋਰਿੰਗ ਵੀ ਮੈਮ ਨੇ ਤੁਹਾਨੂੰ ਦੱਸੀ ਹੋਣੀ ਕਿਵੇਂ ਕਰਨੀ ਹੈ, ਤੇ ਸਕੋਰਿੰਗ ਤੋਂ ਬਾਅਦ ਉਹਦੀ ਐਡਮਿਨਿਸਟ੍ਰੇਸ਼ਨ ਕਿਵੇਂ ਕਰਨੀ ਹੈ। ਇਹ ਸਾਰੇ ਦੇ ਸਾਰੇ ਸਟੈਪ ਉਹਦੇ 'ਚ ਕੀ ਨੇਗੇ, ਪ੍ਰੀ ਡਿਫਾਈਨਡ ਨੇ, ਫਿਕਸ ਲਿਖੇ ਹੋਏ ਨੇ। ਅਸੀਂ ਉਹਨਾਂ ਸਟੈਪਸ ਨੂੰ ਐਜ਼ ਇਟ ਇਜ਼ ਹੀ ਕੀ ਕਰਨਾ ਹੈਗਾ ਯੂਜ਼ ਕਰਨਾ, ਤੇ ਉਹਦੇ ਅਕੋਰਡਿੰਗ ਅਸੀਂ ਕੀ ਕਰ ਲੈਂਦੇ ਹਾਂ ਆਈ ਕਿਊ ਲੈਵਲ ਫਾਈਂਡ ਆਊਟ ਕਰ ਲੈਂਦੇ ਹਾਂ। ਠੀਕ ਹੈ, ਸੋ ਦੈਟ ਕਾਈਂਡ ਆਫ ਟੈਸਟ ਇਜ਼ ਨੋਨ ਐਜ਼ ਸਟੈਂਡਰਡਾਈਜ਼ਡ ਟੈਸਟ, ਜਿੱਥੇ ਪੈਟਰਨ ਕੀ ਹੋਏਗਾ ਟੈਸਟ ਨੂੰ ਮੈਜ਼ਰ ਬੱਚਿਆਂ ਦੀ ਸਕੋਰਿੰਗ ਕਰਨ ਦਾ ਜਾਂ ਉਹਨੂੰ ਐਡਮਿਨਿਸਟ੍ਰੇਸ਼ਨ ਕਰਨ ਦਾ, ਉਹ ਕੀ ਹੋਏਗਾ ਅਸੀਂ ਸੇਮ ਲੈਵਲ ਤੇ ਅਪਲਾਈ ਕਰਦੇ ਹਾਂ। ਲਾਈਕ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਦੱਸਾਂ, ਅਸੀਂ ਕਹਿੰਦੇ ਹਾਂ ਕਿ ਸਮ ਟਾਈਮ ਇੱਕ ਤੁਸੀਂ ਗੱਲ ਕਰਦੇ, ਅਸੀਂ ਕਹਿੰਦੇ ਅਸੀਂ ਤੁਹਾਡੇ ਬੋਰਡ ਪੇਪਰ ਨੇ, 10th 'ਚ ਵੀ ਬੋਰਡ ਪੇਪਰਸ ਨੇ, ਪਲੱਸ 2 'ਚ ਵੀ ਬੋਰਡ ਪੇਪਰਸ ਨੇ, ਉਹ ਪੇਪਰ ਤੁਹਾਡੇ ਕੀ ਆਉਂਦੇ ਨੇਗੇ, ਤੁਹਾਡੇ ਡਿਪਾਰਟਮੈਂਟ ਵੱਲੋਂ ਆਉਂਦੇ ਨੇ, ਜਿਵੇਂ ਸੀ ਬੀ ਐਸ ਈ ਵੱਲੋਂ ਆਉਂਦੇ ਨੇ, ਉਹ ਜਿਹੜੇ ਪੇਪਰਸ ਨੇ ਉਹਨਾਂ ਨੂੰ ਵੀ ਅਸੀਂ ਕੁਛ ਹੱਦ ਤੱਕ ਸਟੈਂਡਰਡਾਈਜ਼ ਪੇਪਰ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਪੇਪਰਸ ਦੇ ਵਿੱਚ ਵੀ ਕੀ ਹੈਗਾ, ਨੋ ਡਾਊਟ ਸਕੋਰਿੰਗ 'ਚ ਉੱਥੇ ਅਸੀਂ ਥੋੜ੍ਹੇ ਬਹੁਤ ਸਮ ਟਾਈਮ ਕੀ ਹੈਗਾ ਉਹਦੇ ਲਈ ਵੀ ਸਕੋਰਿੰਗ ਕੀਜ਼ ਹੁੰਦੀਆਂ ਨੇ ਵੀ ਤੁਸੀਂ ਇਸ ਪੈਰਾਮੀਟਰਸ 'ਤੇ ਕੀ ਕਰਨਾ ਹੈਗਾ ਬੱਚਿਆਂ ਦੀ ਟੈਸਟਿੰਗ ਕਰਨੀ ਹੈ, ਬੱਚਿਆਂ ਨੂੰ ਸਕੋਰਿੰਗ ਕਰਨੀ ਹੈ। ਠੀਕ ਹੈ, ਸੋ ਅਸੀਂ ਉਸੇ ਫਰੇਮਵਰਕ ਦੇ ਅਕੋਰਡਿੰਗ ਕੀ ਕਰਦੇ ਹਾਂ, ਵਰਕਆਊਟ ਕਰਨਾ ਸ਼ੁਰੂ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਮੈਂ ਜਿਵੇਂ ਤੁਹਾਨੂੰ ਕਹਿ ਰਹੀ ਹਾਂ ਰਿਬਨ ਪ੍ਰੋਗਰੈਸਿਵ, ਇਸ ਤੋਂ ਬਾਅਦ ਬਹੁਤ ਸਾਰੇ ਸਾਈਕੋਲੋਜੀਕਲ ਟੈਸਟ ਨੇ ਜਿਨ੍ਹਾਂ ਨੂੰ ਅਸੀਂ ਟਾਈਮ ਟੂ ਟਾਈਮ ਕੀ ਕਰਦੇ ਹਾਂ ਯੂਜ਼ ਕਰਦੇ ਹਾਂ, ਦੀਸ ਆਲ ਟੈਸਟ ਆਰ ਸਟੈਂਡਰਡਾਈਜ਼ ਟੈਸਟ, ਉਹਨਾਂ ਦੇ ਕੁਛ ਨੋਰਮਸ ਬਣੇ ਹੋਏ ਨੇ। ਔਰ ਇੱਕ ਗੱਲ ਹੋਰ, ਉਹਦੀਆਂ ਜਿਹੜੀਆਂ ਆਈਟਮਸ ਨੇਗੀਆਂ ਉਹ ਵੀ ਕੀ ਨੇਗੀਆਂ, ਅਸੀਂ ਜਦੋਂ ਕੰਸਟਰਕਟ ਕਰਦੇ ਹਾਂ ਆਈਟਮਸ ਤਾਂ ਉਹਦਾ ਵੀ ਆਈਟਮ ਅਨੈਲਿਸਿਸ ਹੁੰਦਾ, ਆਈਟਮ ਨੂੰ ਐਨਲਾਈਜ਼ ਕਰਦੇ ਹਾਂ ਵੀ ਇਸ ਦਿਸ ਆਈਟਮ ਇਜ਼ ਕਰੈਕਟ ਆਈਟਮ ਫੋਰ ਦੈਟ ਦਿਸ ਪਰਪਸ, ਸੋ ਅਸੀਂ ਉਹਨੂੰ ਕੀ ਕਰਦੇ ਹਾਂ ਕਿ ਐਨਾਲਾਈਜ਼ ਕਰਦੇ ਹਾਂ। ਸੋ ਨੈਕਸਟ ਹੈ, ਫਿਰ ਉਹੀ ਚੀਜ਼ ਆ ਗਈ ਇੱਥੇ ਪ੍ਰੈਪਰੇਸ਼ਨ, ਮੈਨੂੰ ਤੁਸੀਂ ਸੈਕਿੰਡ ਯੂਨਿਟ 'ਚ ਪੜ੍ਹੋਗੇ, ਇੱਥੇ ਜਸਟ ਉਹ ਥੋੜ੍ਹਾ ਜਿਹਾ ਪਾਰਟ ਆ ਪ੍ਰੈਪਰੇਸ਼ਨ ਜਿਹੜੀ ਹੋਏਗੀ ਸਟੈਂਡਰਡਾਈਜ਼ ਟੈਸਟ, ਇਟਸ ਇੱਕ ਤਰ੍ਹਾਂ ਦਾ ਡਿਫੀਕਲਟ ਟਾਸਕ, ਇਟਸ ਅ ਲੌਂਗ ਪ੍ਰੋਸੈਸ। ਸਾਡੇ ਕੋਲ ਕੰਟੈਂਟ ਸਪੈਸ਼ਲਿਸਟ ਹੋਣਗੇ, ਟੈਸਟ ਡਿਜ਼ਾਈਨਰ ਹੋਣਗੇ, ਸਾਡੇ ਕੋਲ ਪ੍ਰੈਕਟਾਈਜ਼ਿੰਗ ਟੀਚਰਸ ਹੋਣਗੇ, ਉਹ ਸਭ ਦੀਆਂ ਕੋਆਪਰੇਟਿਵ ਐਫਰਟਸ ਨਾਲ ਕੀ ਕਰਦੇ ਹਾਂ ਅਸੀਂ ਇਸ ਤਰ੍ਹਾਂ ਦੇ ਟੈਸਟ ਨੂੰ ਬਣਾਉਂਦੇ ਹਾਂ। ਠੀਕ ਹੈ, ਇਹਦੇ 'ਚ ਕੁਛ ਸਟੈਪਸ ਨੇ, ਪਲੈਨਿੰਗ ਕਰਦੇ ਹਾਂ, ਜਿਵੇਂ ਮੈਂ ਤੁਹਾਨੂੰ ਟੀਚਰ ਮੀਟ 'ਚ ਕਿਹਾ, ਟੀਚਰ ਮੀਟ 'ਚ ਮੈਂ ਜਸਟ ਦੋ ਸਟੈਪਸ ਦੇ ਵਿੱਚ ਗੱਲ ਖਤਮ ਕਰ ਦਿੱਤੀ ਕਿ ਅਸੀਂ ਕੀ ਕਰਾਂਗੇ, ਪਲੈਨਿੰਗ ਕਰਾਂਗੇ ਅਤੇ ਪ੍ਰੈਪਰੇਸ਼ਨ ਕਰਾਂਗੇ। ਜਸਟ ਵੇਟ ਵਿੱਚ ਥੈਂਕ ਯੂ। ਸੋ ਮੈਂ ਟੀਚਰ ਮੇਟ 'ਚ ਕੀ ਕਹਿ ਦਿੱਤਾ ਸੀ, ਜਸਟ ਵਿਦ ਟੂ ਸਟੈਪਸ ਮੈਂ ਤੁਹਾਡੀ ਗੱਲ ਕੰਪਾਈਲ ਕਰ ਦਿੱਤੀ ਸੀਗੀ ਵੀ ਕਿ ਅਸੀਂ ਪਲੈਨਿੰਗ ਕਰਾਂਗੇ ਅਤੇ ਪ੍ਰੈਪਰੇਸ਼ਨ ਕਰਾਂਗੇ ਅਤੇ ਕੁਛ ਬੱਚਿਆਂ ਨੂੰ ਡਾਇਰੈਕਸ਼ਨ ਦੇ ਦਾਂਗੇ। ਬਸ ਇੱਥੇ ਦੇਖੋ ਸਾਡੇ ਕੋਲ ਕੀ ਨੇਗੇ, ਵੀ ਹੈਵ ਨੰਬਰ ਆਫ ਸਟੈਪਸ, ਪਲੈਨਿੰਗ ਹੋਏਗੀ, ਰਾਈਟਿੰਗ ਟੈਸਟ ਆਈਟਮਸ ਕਰਾਂਗੇ, ਟੈਸਟਿੰਗ ਕਰਾਂਗੇ ਉਹਨਾਂ ਆਈਟਮ ਦੀ, ਪ੍ਰਿਪੇਅਰਿੰਗ ਦਾ ਫਾਈਨਲ ਫੋਰਮ ਕਰਾਂਗੇ, ਕਿਉਂਕਿ ਇਹ ਤਾਂ ਹੈ ਨਹੀਂ ਗਾ ਵੀ ਟੈਸਟ ਜਿਹੜੀਆਂ ਤੁਸੀਂ ਆਈਟਮਸ ਬਣਾਈਆਂ ਉਹ ਇਮੀਡੀਏਟਲੀ ਸਾਡੀਆਂ ਫਾਈਨਲ ਹੋ ਜਾਣਗੀਆਂ। ਵੀ ਨੀਡ ਗੋ ਥਰੂ ਅ ਵਨ ਔਰ ਟੂ ਸਟੈਪ, ਦੈਨ ਵੀ ਫਾਈਨਲਾਈਜ਼ ਦਾ ਫਾਈਨਲ ਫਾਰਮ ਆਫ ਦੈਟ ਆਈਟਮਸ, ਡਰਾਈਵਿੰਗ ਨੋਰਮਸ, ਉਸ ਤੋਂ ਬਾਅਦ ਨੋਰਮਸ ਡਰਾਈਵ ਕਰਾਂਗੇ, ਵੈਲਿਡਿਟੀ ਐਂਡ ਰਿਲਾਇਬਿਲਟੀ ਜਿਹੜੀ ਫਾਈਨਲ ਹੋਏਗੀ ਉਹਨੂੰ ਅਸਟੈਬਲਿਸ਼ ਕਰਾਂਗੇ, ਸਕੋਰਿੰਗ ਕਰਾਂਗੇ, ਦੈਨ ਇੰਟਰਪ੍ਰਿਟੇਸ਼ਨ ਕਰਾਂਗੇ ਅਤੇ ਯੂਜ਼ ਕਰਾਂਗੇ ਉਹਨਾਂ ਰਿਜ਼ਲਟਸ ਨੂੰ। ਸੋ ਦੀਜ ਆਰ ਦਾ ਸਟੈਪਸ ਫੋਰ ਪ੍ਰਪੇਅਰਿੰਗ ਅ ਸਟੈਂਡਰਡਾਈਜ਼ ਟੈਸਟ। ਜੇ ਮੈਂ ਇਹਦੇ ਤੋਂ ਅਸੀਂ ਇਸੇ ਤਰੀਕੇ ਨਾਲ ਦੀਜ ਆਰ ਦਾ ਸਟੈਪਸ ਇਨ ਡਿਟੇਲ ਫੋਰਮ, ਸੋ ਆਈ ਐਮ ਨੋਟ ਫੋਕਸਿੰਗ ਔਨ ਦਿਸ। ਸੋ ਜੇ ਮੈਂ ਇਹਨਾਂ ਦੇ ਐਡਵਾਂਟੇਜਿਸ ਦੀ ਗੱਲ ਕਰਦੀ ਹਾਂ, ਅਤੇ ਜਿਹੜੇ ਇਹ ਟੈਸਟ ਨੇ ਸਾਡੇ ਕੋਲ, ਬੇਸਿਕਲੀ ਇਟ ਕੈਨ ਬੀ ਯੂਜ਼ ਟੂ ਕੰਪੇਅਰ ਵਿਦ ਐਨ ਆਊਟਸਾਈਡ ਗਰੁੱਪ, ਜਦੋਂ ਅਸੀਂ ਨੰਬਰ ਆਫ ਲਾਰਜ ਗਰੁੱਪ ਨੂੰ ਕੀ ਕਰਨਾ ਕੰਪੇਅਰ ਕਰਨਾ, ਇਨ ਦੈਟ ਟਾਈਮ ਵੀ ਯੂਜ਼ ਦੈਟ ਕਾਈਂਡ ਆਫ ਟੈਸਟ। ਇਟ ਹੈਲਪ ਇਨ ਕੁਆਲਿਟੀ ਕੰਟਰੋਲ, ਕਰੀਕੁਲਮ ਇਵੈਲੂਏਸ਼ਨ, ਕੌਂਸਲਿੰਗ,
and identifying of exceptional children. ਜਿਵੇਂ ਤੁਸੀਂ ਮੈਂ ਫਿਰ ਤੁਹਾਨੂੰ ਐਗਜ਼ਾਮਪਲ 11 ਪ੍ਰੋਗਰੈਸਿਵ ਦੇ ਰਹੀ ਹਾਂ, ਉੱਥੇ ਤੁਹਾਡੇ ਕੋਲ ਆਈਕਿਊ ਲੈਵਲ ਆਇਆ, ਅਕੋਰਡਿੰਗ ਟੂ ਦੈਟ ਆਈਕਿਊ ਲੈਵਲ ਤੁਸੀਂ ਕੀ ਕਰ ਦਿੱਤਾ, ਆਈਡੈਂਟੀਫਾਈ ਕਰ ਦਿੱਤਾ ਕਿ ਇਹ ਬੱਚਾ ਕੀ ਹੈ ਗਿਫਟਡ ਆ, ਇਹ ਬੱਚਾ ਕੀ ਹੈ ਐਵਰੇਜ ਆ, ਇਹ ਬੱਚਾ ਕੀ ਹੈਗਾ ਬੈਕਵਰਡ ਆ। ਅ ਪੂਅਰ ਟੀਚਰ ਕੈਨ ਆਲਸੋ ਐਡਮਿਨਿਸਟਰ, ਜਿਹੜਾ ਕੋਈ ਜੇ ਕੋਈ ਟੀਚਰ ਇਸ ਤਰ੍ਹਾਂ ਦਾ ਹੈ ਜਿਹਨੂੰ ਲੱਗ ਰਿਹਾ ਹੈਗਾ ਵੀ ਉਹ ਸਿਚੁਏਸ਼ਨ ਨੂੰ ਕੰਟਰੋਲ ਕਰਨਾ, ਕਿਉਂਕਿ ਮੈਨੂਅਲ ਦੇਖ ਕੇ ਉਹਦੇ ਅਕੋਰਡਿੰਗ ਉਹ ਟੀਚਰ ਵੀ ਕੀ ਕਰ ਸਕਦਾ, ਪਰਫਾਰਮ ਕਰ ਸਕਦਾ। ਦੀਸ ਕਾਇੰਡ ਆਫ ਟੈਸਟ ਆਰ ਮੋਰ ਰਿਲਾਇਬਲ ਐਂਡ ਵੈਲਿਡ। ਠੀਕ ਹੈ ਜੀ, ਜੇ ਅਸੀਂ ਇਹਨਾਂ ਦਾ ਕੰਪੈਰੀਜ਼ਨ ਕਰਦੇ ਹਾਂ, ਸਟੈਂਡਰਡਾਈਜ਼ਡ ਟੈਸਟ ਵਰਸਿਸ ਟੀਚਰ ਮੇਡ ਟੈਸਟ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈਗਾ ਕਿ ਸਾਡੇ ਕੋਲ ਕੀ ਨੇਗੇ, ਵੀ ਹੈਵ ਦੀਸ ਟੂ ਕਾਇੰਡ ਆਫ ਟੈਸਟ, ਇੱਕ ਹੈ ਸਟੈਂਡਰਡਾਈਜ਼ਡ ਤੇ ਇੱਕ ਹੈਗੇ ਨੇ ਟੀਚਰ ਮੇਡ। ਮੈਂ ਹੁਣ ਇੱਥੇ ਜੇ ਅਸੀਂ ਕੰਪੇਅਰ ਕਰਦੇ ਹਾਂ, ਇਟ ਇਜ਼ ਲੈਸ valid than teacher made test. These are not simple in construction, where the content, scoring and interpretation all get fixed and standardized for a particular age group. Student of the same grade at different times and a different place. ਠੀਕ ਹੈ ਜੀ, ਇੱਥੇ ਕੀ ਹੋਏਗਾ, ਦੀਸ ਕਾਇੰਡ ਆਫ ਟੈਸਟ ਆਰ ਨੋਟ ਸਿੰਪਲ ਇਨ ਕੰਸਟਰਕਸ਼ਨ। ਮੈਂ ਪਹਿਲਾਂ ਵੀ ਕਿਹਾ ਹੈਗਾ ਵੀ ਇਹਨਾਂ ਨੂੰ ਕੰਸਟਰਕਟ ਕਰਨ ਦੇ ਲਈ ਸਾਨੂੰ ਇੱਕ ਲੌਂਗ ਪ੍ਰੋਸੈਸ ਚੋਂ ਇਨਵੋਲਵ ਹੋਣਾ ਪਏਗਾ, ਲੌਂਗ ਪ੍ਰੋਸੈਸ ਚੋਂ ਗੋਰ ਹੋਣਾ ਪਏਗਾ। ਦੈਟ ਮੀਨਸ ਕੰਟੈਂਟ, ਸਕੋਰਿੰਗ, ਇੰਟਰਪ੍ਰਟੇਸ਼ਨ, ਇਹ ਸਾਰਾ ਕੁਛ ਸਾਨੂੰ ਕੀ ਕਰਨਾ ਪਏਗਾ, ਸਟੈਂਡਰਡਾਈਜ਼ ਕਰਨਾ ਪਏਗਾ। ਔਰ ਇਹਦੇ ਨਾਲ ਨਾਲ ਇੱਕ ਸਾਨੂੰ ਜਦੋਂ ਅਸੀਂ ਸਟੈਂਡਰਡਾਈਜੇਸ਼ਨ ਕਰਦੇ ਹਾਂ ਤਾਂ ਹਰ ਟੈਸਟ ਅਸੀਂ ਹਰ ਕਿਸੇ ਲਈ ਅਪਲਾਈ ਨਹੀਂ ਕਰ ਸਕਦੇ। ਐਵਰੀ ਟੈਸਟ ਇਜ਼ ਨੋਟ ਸੂਟੇਬਲ ਫੋਰ ਐਵਰੀ ਕਾਇੰਡ ਆਫ ਇੰਡੀਵਿਜੁਅਲ। ਜਿਵੇਂ ਤੁਸੀਂ 11 ਪ੍ਰੋਗਰੈਸਿਵ ਟੈਸਟ ਕੀਤਾ ਤਾਂ ਉਹਦੇ 'ਤੇ ਏਜ ਲਿਖੀ ਹੋਈ ਆ ਵੀ ਇਹ ਟੈਸਟ ਕਿਸ ਏਜ ਤੋਂ ਕਿਸ ਏਜ ਤੱਕ ਆ, ਉਹ ਪਰਟੀਕੁਲਰ ਏਜ ਗਰੁੱਪ ਲਈ ਹੋਏਗਾ, ਉਹ ਪਰਟੀਕੁਲਰ ਸਟੈਂਡਰਡ ਲਈ ਹੋਏਗਾ। ਤੁਸੀਂ ਦੇਖਿਓ ਜਦੋਂ ਤੁਸੀਂ ਕਈ ਕਈ ਵਾਰੀ ਸਮਟਾਈਮ ਜੇ ਕਿਸੇ ਬੱਚੇ ਨੂੰ ਲੱਗਦੀ ਹੈ ਥੋੜ੍ਹਾ ਕਿਊਰੀਅਸ ਹੈ ਤਾਂ ਦੇਖ ਵੀ ਸਕਦੇ ਹੋ, ਤੁਸੀਂ ਨੈਸ਼ਨਲ ਸਾਈਕੋਲੋਜੀਕਲ ਕਾਰਪੋਰੇਸ਼ਨ ਆਗਰਾ ਉਹਦੀ ਸਾਈਟ ਵਿਜ਼ਿਟ ਕਰਕੇ ਦੇਖਿਓ, ਦੇਰ ਆਰ ਨੰਬਰ ਆਫ ਸਾਈਕੋਲੋਜੀਕਲ ਟੈਸਟ ਜਿਹੜੇ ਸਟੈਂਡਰਡਾਈਜ਼ ਟੈਸਟ ਪਏ ਨੇ ਉੱਥੇ, ਅਤੇ ਉਹਨਾਂ ਟੈਸਟ ਦੇ ਵਿੱਚ ਹਰ ਇੱਕ ਟੈਸਟ ਦੇ ਵਿੱਚ ਇੱਕ ਫਿਕਸ ਕੀਤਾ ਹੋਇਆ ਵੀ ਇਹ ਟੈਸਟ ਅਸੀਂ ਇਸ ਕਲਾਸ 'ਤੇ ਅਪਲਾਈ ਕਰ ਸਕਦੇ ਹਾਂ, ਅਸੀਂ ਹੋਰ ਕਲਾਸ 'ਤੇ ਨਹੀਂ ਅਪਲਾਈ ਕਰ ਸਕਦੇ, ਇਹ ਟੈਸਟ ਜਿਹੜਾ ਹੈਗਾ ਅਸੀਂ ਇਸ ਪਲੇਸ 'ਤੇ ਹੀ ਅਪਲਾਈ ਕਰ ਸਕਦੇ ਹਾਂ, ਹਰ ਜਗ੍ਹਾ 'ਤੇ ਨਹੀਂ ਕਰ ਸਕਦੇ। ਕਿਉਂਕਿ ਜਦੋਂ ਅਸੀਂ ਸਟੈਂਡਰਡਾਈਜ਼ ਕਰਦੇ ਹਾਂ ਤਾਂ ਕੁਝ ਕੰਡੀਸ਼ਨਸ ਨੂੰ ਮਾਇੰਡ 'ਚ ਰੱਖਦੇ ਹਾਂ ਵੀ ਅਸੀਂ ਕਿਸ ਤਰ੍ਹਾਂ ਦੇ ਇੰਡੀਵਿਜੁਅਲ 'ਤੇ ਇਹ ਟੈਸਟ ਅਪਲਾਈ ਕੀਤਾ, ਕਿਉਂਕਿ ਸਟੈਂਡਰਡਾਈਜ਼ ਕਰਨ ਦੇ ਲਈ ਵੀ ਸਾਡੇ ਕੋਲ ਕੋਈ ਸੈਂਪਲ ਹੋਏਗਾ, ਨੰਬਰ ਆਫ ਸਟੂਡੈਂਟਸ ਹੋਣਗੇ ਜਿਨ੍ਹਾਂ 'ਤੇ ਉਹ ਟੈਸਟ ਅਪਲਾਈ ਕਰਕੇ ਫਿਰ ਅਸੀਂ ਉਹਨੂੰ ਕੀ ਕਰਦੇ ਹਾਂ ਕਿ ਸਟੈਂਡਰਡਾਈਜ਼ ਕਰਦੇ ਹਾਂ। ਸੋ ਜਦੋਂ ਅਸੀਂ ਸਟੈਂਡਰਡਾਈਜ਼ ਕਰ ਲੈਂਦੇ ਹਾਂ ਤਾਂ ਫਿਰ ਸੇਮ ਗਰੁੱਪ 'ਤੇ ਹੀ ਬਾਅਦ ਵਿੱਚ ਉਹ ਹੋਏਗਾ, ਅਪਲਾਈ ਹੋਏਗਾ, ਤੁਸੀਂ ਡਿਫਰੈਂਟ 'ਤੇ ਅਪਲਾਈ ਨਹੀਂ ਕਰ ਸਕਦੇ। ਦਿਸ ਇਜ਼ ਵੈਲਿਊਏਬਲ ਟੂ ਦਾ ਟੀਚਰਸ, ਯੂਨੀਵਰਸਲੀ ਐਪਲੀਕੇਬਿਲਟੀ ਇਜ਼ ਦੇਅਰ। ਇਹਦੇ 'ਚ ਜਿਹੜੇ ਇਹ ਟੈਸਟ ਨੇ ਸਟੈਂਡਰਡਾਈਜ਼ ਟੈਸਟ ਨੇ, ਚਾਹੇ ਤੁਸੀਂ ਇੱਥੇ ਅਪਲਾਈ ਕਰ ਲਓ ਚਾਹੇ ਤੁਸੀਂ ਕਿਤੇ ਹੋਰ ਕਰ ਲਓ, ਇਹ ਯੂਨੀਵਰਸਲੀ ਕੀ ਨੇਗੇ, ਅਸੈਪਟੇਬਲ ਨੇ, ਇਹਨਾਂ ਦੀ ਐਪਲੀਕੇਬਿਲਟੀ ਹੈ, ਇਹ ਹਰ ਪਰਸਨ ਕੀ ਕਰ ਸਕਦਾ, ਯੂਜ਼ ਕਰ ਸਕਦਾ। ਕਿਉਂ? ਕਿਉਂਕਿ ਦੇ ਆਰ ਪ੍ਰਪੇਅਰ ਬਾਈ ਐਕਸਪਰਟਸ ਐਂਡ ਕੇਟਰ ਟੂ ਆਲ ਪੀਪਲਸ ਰਿਕੁਆਇਰਮੈਂਟ। ਸੋ ਜਿਹੜੇ ਦੀਸ ਕਾਇੰਡ ਆਫ ਟੈਸਟ ਨੇ ਸਟੈਂਡਰਡਾਈਜ਼ ਟੈਸਟ, ਅਸੀਂ ਕਹਿੰਦੇ ਹਾਂਗੇ ਕਿ ਤੁਸੀਂ ਜਿੱਥੇ ਵੀ ਅਪਲਾਈ ਕਰੋਗੇ ਤੁਹਾਨੂੰ ਰਿਜ਼ਲਟ ਕੀ ਮਿਲੇਗਾ, ਸੇਮ ਮਿਲੇਗਾ। ਹਾਂ, ਇੱਕ ਚੀਜ਼ ਜ਼ਰੂਰ ਹੈ, ਜਿਵੇਂ ਕੋਈ ਟੈਸਟ ਹੈ, ਤੁਸੀਂ ਬੀਂਗਾ ਬੀ ਐਡ ਸਟੂਡੈਂਟ ਨਹੀਂ, ਇਸ ਨੂੰ ਅਸੀਂ ਡਿਟੇਲ 'ਚ ਜਾਂਦੇ, ਜਦੋਂ ਐਮ ਐਡ ਵਾਲੇ ਬੱਚੇ ਨੇ ਉੱਥੇ ਜ਼ਰੂਰ ਅਸੀਂ ਡਿਟੇਲ 'ਚ ਜਾਂਦੇ ਹਾਂਗੇ। ਉੱਥੇ ਕੀ ਹੈਗਾ, ਜਦੋਂ ਐਮ ਐਡ 'ਚ ਕਰਾਉਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਵੀ ਜਿਵੇਂ ਫੋਰ ਇਗਜ਼ਾਮਪਲ ਕੋਈ ਟੈਸਟ 1980 ਦਾ ਬਣਿਆ ਹੋਇਆ, ਅਤੇ ਜੇ ਬੱਚਾ ਅੱਜ ਕਹੇ ਵੀ ਮੈਂ ਅੱਜ ਦੇ ਕੰਟੈਕਸਟ 'ਚ ਅਪਲਾਈ ਕਰਨਾ, ਤਾਂ ਉਹ ਟੈਸਟ ਕੀ ਹੋਏਗਾ, ਰਿਜ਼ਲਟਸ ਆਉਣਗੇ ਉਸ ਟੈਸਟ ਦੇ, ਪੋਜ਼ੀਟਿਵ ਰਿਜ਼ਲਟਸ ਨਹੀਂ ਆਉਣਗੇ। ਕਿਉਂ? ਕਿਉਂਕਿ ਇੱਕ ਟਾਈਮ ਤੋਂ ਬਾਅਦ ਅਸੀਂ ਕਹਿੰਦੇ ਹਾਂ ਕਿ ਸਿਚੁਏਸ਼ਨ ਵੀ ਚੇਂਜ ਹੁੰਦੀਆਂ ਨੇ, ਕੰਡੀਸ਼ਨ ਵੀ ਚੇਂਜ ਹੁੰਦੀਆਂ ਨੇ, ਅਤੇ ਉਹ ਸਮਟਾਈਮ ਕੀ ਹੈ, ਦੈਟ ਕਾਇੰਡ ਆਫ ਟੈਸਟ ਆਰ ਨੋਟ ਇੰਪਲੀਕੇਬਲ। ਠੀਕ ਹੈ, ਉਹਨਾਂ ਨੂੰ ਅਸੀਂ ਅਪਲਾਈ ਨਹੀਂ ਕਰ ਸਕਦੇ, ਬਟ ਨੋਰਮਲੀ ਜਿਹੜੇ ਟੈਸਟ ਨੇਗੇ ਇਹ ਟੈਸਟ, ਕਿਉਂਕਿ ਅਸੀਂ ਜਿਹੜੇ ਟੈਸਟ ਪ੍ਰਪੇਅਰ ਕੀਤੇ ਜਾਂਦੇ ਨੇ, ਦੀਸ ਕਾਇੰਡ ਆਫ ਟੈਸਟ ਆਰ ਪ੍ਰਪੇਅਰ ਬਾਈ ਐਕਸਪਰਟਸ, ਅਤੇ ਇਹ ਡਿਫਰੈਂਟ ਕਾਇੰਡ ਆਫ ਜਿਹੜੇ ਪੀਪਲਸ ਨੇ ਉਹਨਾਂ ਦੀਆਂ ਰਿਕੁਆਇਰਮੈਂਟ ਦੇ ਅਕੋਰਡਿੰਗ ਕੀ ਨੇਗੇ ਬਣੇ ਹੁੰਦੇ। ਠੀਕ ਹੈ ਜੀ, ਨੈਕਸਟ ਹੈ, ਜੇ ਅਸੀਂ ਇਹਦੇ 'ਚ ਅੱਗੇ ਮੂਵ ਕਰਦੇ ਹਾਂ, ਇਸ ਤੋਂ ਬਾਅਦ ਇਟ ਇਜ਼ ਯੂਜ਼ਫੁਲ ਟੂ ਵਰਾਇਟੀ ਆਫ ਸਿਚੁਏਸ਼ਨਸ ਆਫ ਸਿਸਟਮਸ, ਨੰਬਰ ਆਫ ਪਲੇਸਿਸ ਨੇਗੀਆਂ ਜਿੱਥੇ ਅਸੀਂ ਇਹਨਾਂ ਨੂੰ ਕੀ ਕਰ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ। ਇਟ ਇਜ਼ ਲੈਸ ਰੈਲੇਵੈਂਟ ਫੋਰ ਅ ਪਰਟੀਕੁਲਰ ਸਿਚੁਏਸ਼ਨ। ਠੀਕ ਹੈ, ਡਿਪੈਂਡ ਕਰਦਾ ਵੀ ਉਸ ਸਿਚੁਏਸ਼ਨ ਦੇ ਅਕੋਰਡਿੰਗ ਕਿਵੇਂ ਅਪਲਾਈ ਹੁੰਦੇ ਨੇ। ਇਟ ਕੈਨ ਬੀ ਕੇਅਰਲੈਸਲੀ ਪਲੈਨਡ ਐਂਡ ਐਕਸੀਕਿਊਟਿਡ ਐਸ ਟੀਚਰ ਮੇਡ ਟੈਸਟ, ਇਟ ਕੈਨੋਟ ਬੀ। ਠੀਕ ਹੈ, ਅਸੀਂ ਉਸ ਤਰੀਕੇ ਨਾਲ ਇਹਨਾਂ ਨੂੰ ਨਹੀਂ ਕਰ ਸਕਦੇ। ਆਈ ਥਿੰਕ ਦੇ ਪੁਆਇੰਟ, ਹਾਂਜੀ।
ਸੋ ਰਿਲਾਇਬਿਲਟੀ ਇਜ਼ ਅਸ਼ੋਰਡ। ਇਹਨਾਂ 'ਚ ਕੀ ਹੈ ਕਿ ਰਿਲਾਇਬਿਲਟੀ ਹੋਏਗੀ ਟੈਸਟ ਦੀ। ਆਲ ਦਾ ਕੁਐਸਚਨਸ ਇਨ ਇਟ ਆਰ ਐਕਸਪਰਟਲੀ ਰਿਟਨ, ਪ੍ਰੋਪਰਲੀ ਪ੍ਰੀ ਟੈਸਟਡ, ਰਿਗਰੈਸਲੀ ਐਨਾਲਾਈਜ਼ਡ ਐਂਡ ਸਾਇੰਟੀਫਿਕਲੀ ਰਿਫਾਈਨਡ। ਠੀਕ ਹੈ ਜੀ, ਇਹਦੇ 'ਚ ਕੀ ਨੇਗੇ ਜਿੰਨੀਆਂ ਵੀ ਆਈਟਮਸ ਹੋਣਗੀਆਂ, ਮੈਂ ਪਹਿਲਾਂ ਵੀ ਪਿੱਛੇ ਵੀ ਕਿਹਾ ਗਾ ਵੀ ਆਲ ਦਾ ਕੁਐਸਚਨ ਜਿਹੜੇ ਨੇਗੇ ਦੇ ਆਰ ਪ੍ਰਪੇਅਰਡ ਬਾਏ ਐਕਸਪਰਟ ਪਰਸਨ, ਰਿਟਨ ਬਾਏ ਐਕਸਪਰਟਸ, ਪ੍ਰੀ ਟੈਸਟਡ ਹੋਣਗੇ। ਤੁਹਾਡੇ ਤੱਕ ਆਉਣ ਤੋਂ ਪਹਿਲਾਂ ਉਹਨਾਂ ਉਹ 3-4 ਸਟੈਪਸ ਚੋਂ ਗੋ ਥਰੂ ਹੋ ਕੇ ਜਾਣਗੇ, ਸਿੱਧੇ ਤੁਹਾਡੇ ਤੱਕ ਨਹੀਂ ਆਉਣਗੇ ਜਦੋਂ ਤੁਸੀਂ ਤੁਹਾਡੇ 'ਤੇ ਅਪਲਾਈ ਕਰਨੇ ਨੇ। ਸੋ ਇਸ ਕਰਕੇ ਇਹ ਜਿਹੜੇ ਟੈਸਟ ਨੇਗੇ ਇਹਨਾਂ ਨੂੰ ਅਸੀਂ ਕੀ ਕਰਦੇ ਹਾਂਗੇ, ਸਾਡੇ ਕੋਲ ਕੀ ਨੇਗੇ ਆਲਰੇਡੀ ਐਨਾਲਾਈਜ਼ਡ ਹੁੰਦੇ ਨੇਗੇ, ਤਾਂ ਹੀ ਅਸੀਂ ਇਹਨੂੰ ਕੀ ਕਰਦੇ ਹਾਂ ਯੂਜ ਕਰਦੇ ਹਾਂ। ਸੋ ਅਗਰ ਅਸੀਂ ਟੀਚਰ ਮੇਡ ਟੈਸਟ ਦੀ ਗੱਲ ਕਰਦੇ ਹਾਂ, ਟੀਚਰ ਜਿਹੜੇ ਮੇਡ ਟੈਸਟ ਨੇਗੇ ਦੇ ਆਰ ਮੇਡ ਬਾਏ ਦਾ ਟੀਚਰ ਹਿਮਸੈਲਫ ਟੂ ਮੈਜ਼ਰ ਦਾ ਅਚੀਵਮੈਂਟ ਆਫ ਹਿਸ ਸਟੂਡੈਂਟ ਜਾਂ ਪੀਪਲ ਫਰੋਮ ਟਾਈਮ ਟੂ ਟਾਈਮ। ਜਿਵੇਂ ਟੀਚਰ ਨੂੰ ਲੱਗਦਾ ਕਿ ਅੱਜ ਮੈਂ ਬੱਚੇ ਤੋਂ ਬੱਚੇ ਦੀ ਨੌਲੇਜ ਨੂੰ ਚੈੱਕ ਕਰਨਾ ਜਾਂ ਬੱਚੇ ਦੀ ਅੰਡਰਸਟੈਂਡਿੰਗ ਨੂੰ ਚੈੱਕ ਕਰਨਾ, ਦੈਨ ਟੀਚਰ ਮੇਕ ਅ ਟੈਸਟ ਐਂਡ ਅਪਲਾਈ ਟੂ ਦਾ ਸਟੂਡੈਂਟ। ਉਹਦੇ ਨਾਲ ਬੱਚੇ ਦੀ ਅਚੀਵਮੈਂਟ ਨੂੰ ਕੀ ਕਰ ਲੇਗਾ, ਹੀ ਔਰ ਸ਼ੀ ਮਸਟ ਚੈੱਕ ਦਾ ਅਚੀਵਮੈਂਟ ਆਫ ਦਾ ਸਟੂਡੈਂਟ। ਲਿਮਿਟਡ ਏਰੀਆ ਆਫ ਐਪਲੀਕੇਸ਼ਨਸ ਪ੍ਰਪੇਅਰ ਬਾਏ ਆਲਮੋਸਟ ਆਲ, ਠੀਕ ਹੈ, ਆਲ ਦਾ ਟੀਚਰ ਅਕੋਰਡਿੰਗ ਟੂ ਦੇਅਰ ਰਿਕੁਆਇਰਮੈਂਟ। ਮੈਨੂੰ ਆਪਣੀ ਰਿਕੁਆਇਰਮੈਂਟ ਆ, ਮੈਂ ਟੈਸਟ ਪ੍ਰਪੇਅਰ ਕਰਾਂਗੀ ਅਤੇ ਅਪਲਾਈ ਕਰ ਦਾਂਗੀ। ਇਸ ਕੋਈ ਹੋਰ ਟੀਚਰ ਆ ਉਹਨੂੰ ਆਪਣੀ ਰਿਕੁਆਇਰਮੈਂਟ ਹੈ, ਉਹਨੂੰ ਅਪਲਾਈ ਕ੍ਰੀਏਟ ਕਰੇਗਾ ਕੁਸ਼ਚਨ ਪੇਪਰ ਤੇ, ਬੱਚਿਆਂ ਤੇ ਅਪਲਾਈ ਕਰ ਦੇਗਾ। ਟੀਚਰ ਇਜ਼ ਡਾਇਰੈਕਟਲੀ ਇਨਵੋਲਵ ਇਨ ਟੈਸਟ ਕੰਸਟਰਕਸ਼ਨ, ਕਿਉਂਕਿ ਸਟੈਂਡਰਡਾਈਜ਼ ਦੇ ਵਿੱਚ ਕੀ ਹੈ, ਟੀਚਰਸ ਆਰ ਨੋਟ ਇਨਵੋਲਵ ਇਨ ਟੈਸਟ ਸਟੈਂਡਰਡਾਈਜੇਸ਼ਨ। ਵੇਅਰ ਇੱਥੇ ਕੀ ਹੋਏਗਾ, ਹੀ ਕੈਨ ਮੈਜ਼ਰ ਡਾਇਰੈਕਟਲੀ ਕਲਾਸਰੂਮ ਓਬਜੈਕਟਿਵਸ ਐਂਡ ਪਰਟੀਕੁਲਰ ਕਲਾਸ ਸਿਚੁਏਸ਼ਨ। ਠੀਕ ਹੈ ਜੀ, ਜਿਸ ਕਲਾਸ ਦਾ ਹੈ ਟੀਚਰ ਡਾਇਰੈਕਟਲੀ ਇਨਵੋਲਵ ਆ ਟੈਸਟ ਕੰਸਟਰਕਸ਼ਨ ਦੇ ਵਿੱਚ, ਉਹਨੇ ਜਿਸ ਕਲਾਸ ਨੂੰ ਮੈਜ਼ਰ ਕਰਨਾ, ਜਿੰਨਾ ਓਬਜੈਕਟਿਵ ਨੂੰ ਮੈਜ਼ਰ ਕਰਨਾ ਗਾ, ਜਾਂ ਜਿਹੜੀ ਪਰਟੀਕੁਲਰ ਕਲਾਸ ਸਿਚੁਏਸ਼ਨ ਨੂੰ ਚੈੱਕ ਕਰਨਾ ਗਾ, ਉਹਦੇ ਅਕੋਰਡਿੰਗ ਟੂ ਟੈਸਟ ਪ੍ਰਪੇਅਰ ਕਰੇਗਾ ਤੇ ਬੱਚਿਆਂ ਤੇ ਅਪਲਾਈ ਕਰੇਗਾ। ਦਿਸ ਇਜ਼ ਵੈਲਿਊਏਬਲ ਟੂ ਦਾ ਟੀਚਰ, ਦੀਸ ਕਾਇੰਡ ਆਫ ਟੈਸਟ ਆਰ ਵੈਲਿਊਏਬਲ ਫੋਰ ਦਾ ਟੀਚਰ। ਇਟ ਕੇਟਰ ਟੂ ਕਲਾਸਰੂਮ ਔਰ ਲੋਕਲ ਸਿਚੁਏਸ਼ਨ। ਇਹ ਜ਼ਿਆਦਾਤਰ ਕਿਸ ਲਈ ਯੂਜ਼ਫੁਲ ਨੇ, ਜਿਹੜੀ ਸਾਡੀ ਕਲਾਸਰੂਮ ਸਿਚੁਏਸ਼ਨ ਲਈ ਤੇ ਲੋਕਲ ਸਿਚੁਏਸ਼ਨ ਜਿੱਥੇ ਅਸੀਂ ਹੈਗੇ ਹਾਂ, ਜੇ ਕਲਾਸ ਜਿਹੜੀ 'ਚ ਵੀ ਹੈਗੇ ਹਾਂ। ਠੀਕ ਹੈ ਜੀ, ਦੈਨ ਨੈਕਸਟ ਹੈ ਇਟ ਕੈਨ ਬੀ ਕੇਅਰਲੈਸਲੀ ਪਲੈਨਡ ਐਂਡ ਐਗਜੀਕਿਊਟਿਡ। ਇਹ ਹੋ ਸਕਦੇ ਨੇ, ਇਹਨੂੰ ਅਸੀਂ ਕੇਅਰਲੈਸਲੀ ਪਲੈਨ ਕਰ ਸਕਦੇ ਹਾਂ ਤੇ ਆਪਣੇ ਅਕੋਰਡਿੰਗ ਐਗਜੀਕਿਊਟ ਕਰ ਸਕਦੇ ਹਾਂ। ਠੀਕ ਹੈ ਜੀ, ਰਿਲਾਇਬਿਲਟੀ ਇਜ਼ ਅਨਨੋਨ, ਦੀਸ ਕਾਇੰਡ ਆਫ ਟੈਸਟ ਜਿਹੜੇ ਨੇਗੇ, ਇੱਥੇ ਰਿਲਾਇਬਿਲਟੀ ਕੀ ਹੋਏਗੀ, ਵੀ ਡੋਂਟ ਨੋ ਅਬਾਊਟ ਦਾ ਰਿਲਾਇਬਿਲਟੀ ਡਨ ਬਾਏ ਦਾ ਟੀਚਰ ਹਿਮਸੈਲ। ਠੀਕ ਹੈ, ਸੋ ਨੈਕਸਟ ਅਸੀਂ ਥੈਂਕ ਯੂ, ਇਹ ਦਿਸ ਇਜ਼ ਆਲ ਅਬਾਊਟ ਦਿਸ ਟੋਪਿਕ। ਯੈਸ, ਇਹ ਟੋਪਿਕ ਤੁਹਾਡਾ ਜਿਹੜਾ ਹੈ, ਮੈਂ ਜਸਟ ਇਹਨੂੰ ਇੰਨਾ ਕੀ ਤੁਹਾਡੇ ਨਾਲ ਕਰਾਂਗੀ। ਇਸ ਤੋਂ ਇਲਾਵਾ ਇਸ ਟੋਪਿਕ ਦੇ ਵਿੱਚ ਇੱਕ ਪਾਰਟ ਸੀ ਤੁਹਾਡੇ ਕੋਲ ਬੱਚੇ, ਕੰਪੈਰੀਜ਼ਨ। ਆਈ ਥਿੰਕ LMS ਚੈੱਕ ਕਰਿਓ, ਮੈਂ ਫਿਰ ਤੁਹਾਡੇ ਤੋਂ ਤੁਹਾਨੂੰ ਇਹ ਗੱਲ ਰਿਪੀਟ ਕਰ ਰਹੀ ਹਾਂ, ਕਿਉਂਕਿ ਮੈਂ ਸਮਟਾਈਮ ਸ਼ੇਅਰ ਕਰ ਦਿੰਦੀ ਹਾਂ ਡਾਕੂਮੈਂਟ, ਬਟ ਮੈਨੂੰ ਹੁਣ ਇਸ ਟਾਈਮ ਮਾਈਂਡ 'ਚ ਨਹੀਂ। ਮੈਂ ਤੁਹਾਨੂੰ ਉੱਥੇ ਸ਼ੇਅਰ ਕੀਤਾ ਹੈ ਡਿਫਰੈਂਸ ਬਿਟਵੀਨ ਸਟੈਂਡਰਡਾਈਜ਼ ਟੈਸਟ ਐਂਡ ਦੂਸਰਾ ਹੈ ਟੀਚਰ ਮੇਡ ਟੈਸਟ। ਸੋ ਅਗਰ ਕਾਪੀ ਪੈਨ ਲੈ ਕੇ ਬੈਠੇ ਹੋਏ ਹੋ ਤੁਹਾਡੇ ਕੋਲ ਇਸ ਟਾਈਮ ਹੈ, ਜਸਟ ਨੋਟ ਡਾਊਨ ਦਾ ਪੁਆਇੰਟਸ ਜਿਨ੍ਹਾਂ ਦੇ ਬੇਸ ਤੇ ਅਸੀਂ ਟੀਚਰ ਮੇਡ ਟੈਸਟ ਨੂੰ ਤੇ ਸਟੈਂਡਰਡਾਈਜ਼ ਟੈਸਟ ਨੂੰ ਕੀ ਕਰਨਾ ਗਾ, ਡਿਫਰੈਂਸ਼ੀਏਟ ਕਰਨਾ। ਨੋਟ ਡਾਊਨ ਦੈਟ ਪੁਆਇੰਟਸ, ਲਾਈਕ ਫੋਰ ਐਗਜ਼ਾਮਪਲ, ਫਸਟ ਆਫ ਆਲ ਲਰਨਿੰਗ ਆਊਟਕਮ ਐਂਡ ਕੰਟੈਂਟ ਮੈਜ਼ਰਮੈਂਟ। ਜਦੋਂ ਅਸੀਂ ਡਿਫਰੈਂਸ਼ੀਏਟ ਕਰ ਰਹੇ ਹਾਂ ਦੋਨਾਂ ਪੁਆਇੰਟਸ ਨੂੰ, ਤਾਂ ਸਭ ਤੋਂ ਮੇਨ ਸਾਡੇ ਕੋਲ ਆਉਂਦਾ ਗਾ ਲਰਨਿੰਗ ਆਊਟਕਮ ਐਂਡ ਕੰਟੈਂਟ ਮੈਜ਼ਰਮੈਂਟ। ਕਿਉਂਕਿ ਜਿਹੜੇ ਟੀਚਰ ਮੇਡ ਟੈਸਟ ਨੇ, ਦੇ ਆਰ ਯੂਜ਼ ਟੂ ਇਵੈਲੂਏਟ ਦਾ ਆਊਟਕਮ ਐਂਡ ਕੰਟੈਂਟ ਆਫ ਵਟ ਹੈਜ਼ ਬੀਨ ਟੋਟ ਇਨ ਦਾ ਕਲਾਸਰੂਮ। ਇਹੀ ਹੋਏਗਾ ਨਾ, ਉਹਦੇ 'ਚ ਅਸੀਂ ਪਰਟੀਕੁਲਰ ਉਸੇ ਸਿਚੁਏਸ਼ਨ 'ਚ ਕੀ ਕਰ ਰਹੇ ਹਾਂਗੇ, ਮੈਜ਼ਰ ਕਰ ਰਹੇ ਹਾਂ। ਅਤੇ ਸਟੈਂਡਰਡਾਈਜ਼ ਟੈਸਟ ਦੇ ਵਿੱਚ ਪ੍ਰੀ ਡਿਟਰਮਿੰਡ ਹੋਏਗਾ। ਠੀਕ ਹੈ, ਦੂਸਰਾ ਪਰਪਜ਼ ਕੀ ਆ, ਸਟੈਂਡਰਡਾਈਜ਼ ਟੈਸਟ ਦਾ ਕੀ ਪਰਪਜ਼ ਆ, ਟੀਚਰ ਮੇਡ ਟੈਸਟ ਦਾ ਕੀ ਪਰਪਜ਼ ਆ, ਕੰਸਟਰਕਸ਼ਨ, ਕੰਸਟਰਕਸ਼ਨ ਦੇ ਵਿੱਚ ਕੀ ਡਿਫਰੈਂਸ ਆ ਦੋਨਾਂ ਦੇ ਵਿੱਚ, ਟੀਚਰ ਮੇਡ ਦੀ ਕਿਵੇਂ ਕੰਸਟਰਕਸ਼ਨ ਕਰਦੇ ਆ, ਸਟੈਂਡਰਡਾਈਜ਼ ਦੀ ਕਿਵੇਂ ਕਰਦੇ ਆ। ਦੈਨ ਟੈਸਟ ਆਈਟਮਸ, ਟੈਸਟ ਆਈਟਮ ਦੇ ਵਿੱਚ ਕੀ ਤੁਹਾਨੂੰ ਵੇਰੀਏਸ਼ਨ ਮਿਲੇਗੀ ਦੋਨਾਂ 'ਚ, ਮੈਥਡ ਆਫ ਐਡਮਿਨਿਸਟ੍ਰੇਸ਼ਨ, ਐਡਮਿਨਿਸਟ੍ਰੇਸ਼ਨ ਮੈਥਡ ਕੀ ਹੈਗਾ, ਟੀਚਰ ਮੇਡ ਦਾ ਐਡਮਿਨਿਸਟ੍ਰੇਸ਼ਨ ਮੈਥਡ ਕੀ ਹੈਗਾ। ਲਾਈਕ ਅਸੀਂ ਕਹਿੰਦੇ ਹਾਂ ਕਿ ਟੀਚਰ ਇਜ਼ ਦਾ ਮਾਸਟਰ ਆਫ ਦਾ ਸਿਚੁਏਸ਼ਨ, ਸਾਰਾ ਕੁਝ ਕੀ ਹੈਗਾ, ਐਡਮਿਨਿਸਟ੍ਰੇਸ਼ਨ ਕਿਹਦੇ 'ਤੇ ਡਿਪੈਂਡ ਕਰਦੀ ਹੈ, ਟੀਚਰ 'ਤੇ ਡਿਪੈਂਡ ਕਰਦੀ ਹੈ, ਟੀਚਰ ਆਪਣੇ ਅਕੋਰਡਿੰਗ ਕੀ ਹੈ ਵੀ ਆ। ਹੀ ਇਜ਼ ਫ੍ਰੀ ਟੂ ਐਡਮਿਨਿਸਟ੍ਰੇਟ ਦਾ ਟੈਸਟ ਅਕੋਰਡਿੰਗ ਟੂ ਹਿਸ ਓਨ
ਲਾਈਨ ਆਫ ਥਿੰਕਿੰਗ ਉਹਨੇ ਆਪਣਾ ਕੁਐਸਚਨ ਬਣਾਇਆ ਤੇ ਉਹਨੂੰ ਪਤਾ ਗਾ ਵੀ ਮੈਂ ਇਸੇ ਲਾਈਨ ਆਫ ਥਿੰਕਿੰਗ ਦੇ ਅਕੋਰਡਿੰਗ ਕੀ ਕਰਨਾ ਬੱਚੇ ਦੇ ਕੁਐਸਚਨ ਨੂੰ ਚੈੱਕ ਕਰਨਾ ਸੋ ਉਹ ਉਹਦੇ ਅਕੋਰਡਿੰਗ ਹੀ ਵਰਕਆਊਟ ਕਰੇਗਾ ਬਟ ਇਨ ਸਟੈਂਡਰਡਾਈਜ਼ ਟੈਸਟ ਜਦੋਂ ਅਸੀਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਦੇ ਹਾਂ ਦੈਟ ਆਰ ਅੰਡਰ ਸਰਟਨ ਕੰਡੀਸ਼ਨਸ ਉਹ ਫਿਕਸ ਕੰਡੀਸ਼ਨਸ ਨੇਗੀਆਂ ਐਡਮਿਨਿਸਟ੍ਰੇਸ਼ਨ ਦੀਆਂ ਜਿਨ੍ਹਾਂ ਨੂੰ ਫੋਲੋ ਕਰਕੇ ਅਸੀਂ ਬੱਚਿਆਂ ਦੀ ਕੀ ਕਰ ਦਿਆਂਗੇ ਟੈਸਟ ਦੀ ਐਡਮਿਨਿਸਟ੍ਰੇਸ਼ਨ ਕਰਦੇ ਹਾਂ ਐਜ਼ ਪਰ ਦਾ ਡਾਇਰੈਕਸ਼ਨ ਆਫ ਟੈਸਟ ਜੋ ਸਾਨੂੰ ਮੈਨੂਅਲ ਦੇ ਵਿੱਚ ਗਿਵਨ ਨੇ ਮੈਥਡ ਆਫ ਸਕੋਰਿੰਗ ਅਸੀਂ ਪਹਿਲਾਂ ਹੀ ਕਹਿ ਰਹੇ ਜਿਹੜੇ ਟੀਚਰ ਮੇਡ ਟੈਸਟ ਨੇ ਦੀਸ ਕਾਇੰਡ ਆਫ ਟੈਸਟ ਆਰ ਪ੍ਰਪੇਅਰ ਬਾਏ ਟੀਚਰ ਓਨ ਸੋ ਉਹ ਸਕੋਰਿੰਗ ਕੀ ਵੀ ਹੋਏਗੀ ਟੀਚਰ ਦੀ ਆਪਣੀ ਹੋਏਗੀ ਟੀਚਰ ਯੂਜਲੀ ਜਿਹੜੀ ਸਕੋਰਿੰਗ ਕੀ ਯੂਜ ਕਰੇਗਾ ਉਹ ਆਪਣੇ ਅਕੋਰਡਿੰਗ ਪ੍ਰਪੇਅਰ ਕਰਕੇ ਆਪਣੇ ਅਕੋਰਡਿੰਗ ਕੁਐਸਚਨ ਪੇਪਰ ਨੂੰ ਚੈੱਕ ਕਰੇਗਾ ਸੋ ਜਦੋਂ ਅਸੀਂ ਸਟੈਂਡਰਡਾਈਜ਼ ਟੈਸਟ ਦੀ ਗੱਲ ਕਰਦੇ ਹਾਂ ਤਾਂ ਸਕੋਰਿੰਗ ਕੀ ਸਾਡੇ ਕੋਲ ਕੀ ਹੁੰਦੀ ਹੈ ਪ੍ਰੀਵੀਅਸਲੀ ਪ੍ਰਪੇਅਰਡ ਸਕੋਰਿੰਗ ਕੀ ਹੁੰਦੀ ਹੈ ਤੇ ਅਸੀਂ ਉਸੇ ਸਕੋਰਿੰਗ ਕੀ ਨੂੰ ਯੂਜ਼ ਕਰਕੇ ਸਕੋਰ ਕਰਦੇ ਹਾਂ ਉਹ ਐਕਸਪਰਟਸ ਨੇ ਬਣਾਈ ਹੁੰਦੀ ਹੈ ਐਕਸਪਰਟ ਦੀ ਨੌਲੇਜ ਦੇ ਅਕੋਰਡਿੰਗ ਹੁੰਦੀ ਹੈ ਤੇ ਅਸੀਂ ਜਸਟ ਉਹ ਸਕੋਰਿੰਗ ਕੀ ਨੂੰ ਕੀ ਕਰ ਦੇਣਾ ਹੈਗਾ ਅਪਲਾਈ ਕਰ ਦੇਣਾ ਦੈਨ ਇੰਟਰਪ੍ਰੀਟੇਸ਼ਨ ਆਫ ਸਕੋਰਿੰਗ ਟੀਚਰ ਮੇਡ ਟੈਸਟ ਦੇ ਵਿੱਚ ਜਿਹੜਾ ਸਕੋਰਿੰਗ ਆ ਦੈਟ ਕੈਨ ਬੀ ਕੰਪੇਅਰਡ ਐਂਡ ਇੰਟਰਪ੍ਰੀਟੇਸ਼ਨ ਓਨਲੀ ਇਨ ਦਾ ਕੰਟੈਕਸਟ ਆਫ ਲੋਕਲ ਸਕੂਲ ਸਿਚੁਏਸ਼ਨ ਟੀਚਰ ਜਿਹੜੇ ਟੈਸਟ ਨੇ ਇਹਦੇ 'ਚ ਕੋਈ ਵੀ ਨੋਰਮਸ ਨਹੀਂ ਹੁੰਦੇ ਵੀ ਡੋਂਟ ਫੋਲੋ ਐਨੀ ਕਾਇੰਡ ਆਫ ਨੋਰਮ ਬਟ ਸਟੈਂਡਰਡਾਈਜ਼ ਟੈਸਟ ਦੇ ਵਿੱਚ ਜਿਹੜੀ ਸਕੋਰਿੰਗ ਆ ਦੈਟ ਕੈਨ ਬੀ ਕੰਪੇਅਰ ਟੂ ਨੋਰਮਸ ਗਰੁੱਪ ਟੈਸਟ ਜਿਹੜੇ ਮੈਨੂਅਲਸ ਨੇ ਜਾਂ ਅਸੀਂ ਕਹਿੰਦੇ ਸਾਨੂੰ ਗਾਈਡਲਾਈਨਸ ਅਦਰ ਗਾਈਡ ਬੁੱਕਸ ਮਿਲਦੀਆਂ ਨੇਗੀਆਂ ਟੈਸਟ ਦੇ ਨਾਲ ਸਟੈਂਡਰਡਾਈਜ਼ ਟੈਸਟ ਦੇ ਨਾਲ ਉਹਨਾਂ ਨੂੰ ਅਸੀਂ ਕੀ ਕਰਦੇ ਹਾਂਗੇ ਯੂਜ਼ ਕਰਦੇ ਹਾਂ ਫੋਰ ਐਡਮਿਨਿਸਟ੍ਰੇਸ਼ਨ ਐਂਡ ਫੋਰ ਸਕੋਰਿੰਗ ਪਰਪਸ ਲਾਈਕ ਇਹਦੇ 'ਚ ਬਹੁਤ ਸਾਰੇ ਜਿਹੜੇ ਕੁਛ ਬੱਚੇ ਜਿਹੜੇ ਮੈਥ ਬੈਕਗਰਾਊਂਡ ਦੇ ਨੇ ਜਾਂ ਕਮਰਸ ਵਾਲੇ ਨੇ ਦੇ ਵੈਰੀ ਮੱਚ ਫੈਮਿਲੀਅਰ ਵਿਦ ਦੀ ਕਾਇੰਡ ਆਫ ਟਰਮਸ ਲਾਈਕ ਅਸੀਂ ਕਹਿੰਦੇ ਹਾਂਗੇ ਜਦੋਂ ਨੋਰਮਸ ਬਣਾਉਂਦੇ ਹਾਂ ਟੀ ਸਕੋਰ ਜ਼ੈਡ ਸਕੋਰ ਪਰਸੈਂਟਾਈਲ ਸਕੋਰ ਮੀਨ ਮੀਡੀਅਨ ਮੋਡ ਸਟੈਂਡਰਡ ਡੇਵੀਸ਼ਨ ਇਹ ਟਰਮਸ ਹੋਣੀਆਂ ਹੋਣਗੀਆਂ ਦੀਸ ਆਰ ਜਸਟ ਅ ਕ੍ਰਾਈਟੀਰੀਆ ਟੂ ਪ੍ਰਪੇਅਰ ਦਾ ਨੋਰਮਸ ਸੋ ਨੋਰਮਸ ਨੂੰ ਪ੍ਰਪੇਅਰ ਕਰਨ ਦੇ ਲਈ ਅਸੀਂ ਇਸ ਤਰ੍ਹਾਂ ਦੇ ਕ੍ਰਾਈਟੀਰੀਆਜ਼ ਨੂੰ ਕੀ ਕਰਦੇ ਹਾਂਗੇ ਫੋਲੋ ਕਰਦੇ ਹਾਂ ਇੱਕ ਦੈਨ ਲਾਸਟ ਵਿੱਚ ਜਿਹੜਾ ਹੈਡਿੰਗ ਤੁਹਾਡੇ ਕੋਲ ਆਉਂਦਾ ਦੈਟ ਇਜ਼ ਨੋਰਮਸ ਟੀਚਰ ਮੇਡ ਟੈਸਟ ਜਿਹੜੇ ਨੇਗੇ ਆਰ ਨੋਟ ਟੈਸਟਡ ਫੋਰ ਨਾ ਤਾਂ ਅਸੀਂ ਇਹਨੂੰ ਓਬਜੈਕਟਿਵਿਟੀ ਲਈ ਟੈਸਟ ਕਰਦੇ ਹਾਂ ਨਾ ਹੀ ਅਸੀਂ ਰਿਲਾਇਬਿਲਿਟੀ ਟੈਸਟ ਕਰਦੇ ਹਾਂ ਟੀਚਰ ਮੇਡ ਟੈਸਟ ਦੀ ਤੇ ਨਾ ਹੀ ਅਸੀਂ ਇਹਨਾਂ ਦੀ ਵੈਲਿਡਿਟੀ ਟੈਸਟ ਕਰਦੇ ਹਾਂ ਟੀਚਰ ਜਿਹੜੀ ਸੈਟਿਸਫੈਕਸ਼ਨ ਆ ਉਹ ਬੇਸਿਕਲੀ ਕੀ ਹੈਗੀ ਕਵਰ ਆਲ ਦਾ ਕਰੈਕਟਰਿਸਟਿਕਸ ਆਫ ਆ ਟੈਸਟ ਬਟ ਜੋ ਸਟੈਂਡਰਡਾਈਜ਼ ਟੈਸਟ ਨੇ ਉਹ ਟੈਸਟ ਹਮੇਸ਼ਾ ਕੀ ਹੋਣਗੇ ਵੈਲਿਡ ਹੋਣਗੇ ਉਹਨਾਂ ਦੀ ਵੈਲਿਡਿਟੀ ਵੀ ਹੋਏਗੀ ਉਹਨਾਂ ਦੀ ਰਿਲਾਇਬਿਲਿਟੀ ਵੀ ਹੋਏਗੀ ਉਹਨਾਂ ਦੀ ਓਬਜੈਕਟਿਵਿਟੀ ਵੀ ਹੋਏਗੀ ਉਹਨਾਂ ਦੀ ਯੂਜ਼ਬਿਲਿਟੀ ਵੀ ਹੋਏਗੀ ਤੁਸੀਂ ਫਿਰ ਤੁਹਾਡੇ ਕੋਲ ਇਹ ਜਿਹੜਾ ਫਸਟ ਯੂਨਿਟ ਆ ਉਹ ਕਾਫੀ ਹੱਦ ਤੱਕ ਤੁਹਾਡੀ ਯੂਨਿਟ 2 ਦੇ ਨਾਲ ਮੈਚ ਕਰਦਾ ਯੂਨਿਟ 2 ਦੇ ਵਿੱਚ ਤੁਸੀਂ ਜਿੱਥੇ ਪੜੋਗੇ ਉੱਥੇ ਕਰੈਕਟਰਿਸਟਿਕਸ ਆਫ ਅ ਗੁੱਡ ਟੂਲ ਵੈਲਿਡਿਟੀ ਰਿਲਾਇਬਿਲਿਟੀ ਤੇ ਯੂਜ਼ਬਿਲਿਟੀ ਉਹ ਉੱਥੇ ਤੁਸੀਂ ਡਿਟੇਲ 'ਚ ਪੜ ਲੈਣਾ ਇਹ ਟਰਮ ਜੋ ਮੈਂ ਤੁਹਾਨੂੰ ਇੱਥੇ ਟਰਮ ਬੋਲ ਰਹੀ ਹਾਂ ਮੀਨਸ ਜਦੋਂ ਵੀ ਅਸੀਂ ਟੀਚਰ ਮੇਡ ਟੈਸਟ ਦੀ ਗੱਲ ਕਰਦੇ ਹਾਂ ਜਾਂ ਸਟੈਂਡਰਡਾਈਜ਼ ਟੈਸਟ ਦੀ ਗੱਲ ਕਰਦੇ ਹਾਂ ਟੀਚਰ ਮੇਡ 'ਚ ਵੀ ਡੋਂਟ ਫੋਲੋ ਐਨੀ ਕਾਇੰਡ ਆਫ ਨੋਰਮਸ ਬਟ ਸਟੈਂਡਰਡਾਈਜ਼ ਦੇ ਵਿੱਚ ਕੀ ਹੈਗਾ ਸਾਡੇ ਕੋਲ ਕੀ ਨੇ ਕੁਛ ਸਰਟਨ ਫਿਕਸ ਨੇ ਠੀਕ ਹੈ ਸਿਮਿਲਰਲੀ ਕੰਸਟਰਕਸ਼ਨ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਬੋਲ ਦਿੱਤਾ ਵੀ ਆਰ ਪ੍ਰਪੇਅਰਿੰਗ ਜਿਹੜੀਆਂ ਆਈਟਮਸ ਨੇ ਦੈਟ ਆਰ ਕੰਸਟਰਕਟ ਬਾਏ ਦਾ ਟੀਚਰ ਬਟ ਸਟੈਂਡਰਡਾਈਜ਼ ਦੇ ਵਿੱਚ ਕੀ ਹੈਗਾ ਇੱਕ ਪ੍ਰੋਪਰ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ ਇੱਕ ਪ੍ਰੋਪਰ ਸਪੈਸੀਫਿਕੇਟਡ ਪ੍ਰੋਸੀਜਰ ਫੋਲੋ ਕਰਦੇ ਹਾਂ ਟੂ ਪ੍ਰਪੇਅਰ ਦਾ ਆਈਟਮ ਠੀਕ ਹੈ ਦੀਸ ਆਰ 7 or 8 ਪੁਆਇੰਟ ਅੰਡਰ ਦਾ ਡਿਫਰੈਂਸ ਇੱਕ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਵੀ ਆ ਜਾਂਦਾ ਵਟ ਯੂ ਮੀਨ ਬਾਏ ਟੀਚਰ ਮੇਡ ਟੈਸਟ ਡਿਫਰੈਂਸ਼ੀਏਟ ਟੀਚਰ ਮੇਡ ਟੈਸਟ ਫਰੋਮ ਸਟੈਂਡਰਡਾਈਜ਼ ਟੈਸਟ ਸੋ ਇੱਥੇ ਕੀ ਲਿਖਣਾ ਸੀ ਇੱਕ ਨੂੰ ਡਿਫਾਈਨ ਕਰਕੇ ਦੂਸਰੇ ਦਾ ਡਿਫਰੈਂਸ ਲਿਖਣਾ ਠੀਕ ਹੈ ਦੂਸਰੇ ਦਾ ਕੀ ਲਿਖ ਲੈਣਾ ਸੀ ਡਿਫਰੈਂਸ ਲਿਖ ਲੈਣਾ ਠੀਕ ਹੈ ਸੋ ਮੈਂ ਤੁਹਾਨੂੰ ਇਹਨੂੰ 7 ਪੁਆਇੰਟ ਦਾ ਡਿਫਰੈਂਸ ਕਰਾਇਆ ਸ਼ਾਇਦ ਮੈਂ ਨੋਟ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਤੇ ਇਹ ਜਿਹੜੇ ਡਿਫਰੈਂਸਿਸ ਨੇ ਤੁਸੀਂ 3 ਅਸੀਂ ਬਣਾਉਂਦੇ ਹਾਂਗੇ ਨੋਰਮਲੀ 3 ਪੁਆਇੰਟ ਕਾਲਮ 'ਚ ਤੁਸੀਂ ਲਿਖੋਗੇ ਪੁਆਇੰਟ ਆਫ ਕੰਪੈਰੀਜ਼ਨ ਮੀਨਸ ਕਿੰਨਾ ਪੁਆਇੰਟ ਦੇ ਬੇਸ ਤੇ ਅਸੀਂ ਕੰਪੇਅਰ ਕਰ ਰਹੇ ਹਾਂ ਕੰਪੈਰੀਜ਼ਨ ਪੁਆਇੰਟ ਆਫ ਕੰਪੈਰੀਜ਼ਨ ਪਹਿਲਾਂ ਟੀਚਰ ਮੇਡ ਟੈਸਟ ਦੈਨ ਸਟੈਂਡਰਡਾਈਜ਼ ਟੈਸਟ ਠੀਕ ਆ ਤੇ ਇਹ ਤੁਸੀਂ ਆਪਣਾ ਮਾਰਕ ਕਰ ਲਿਓ ਓਕੇ ਸੋ ਦੈਟਸ ਆਲ ਅਬਾਊਟ ਫੋਰ ਟੂਡੇਜ਼ ਟੋਪਿਕ ਕਿਉਂਕਿ ਅੱਜ ਦਾ ਤੁਹਾਡਾ ਇਹ ਟੋਪਿਕ ਹੈ ਕੱਲ੍ਹ ਅਸੀਂ ਨੈਕਸਟ ਟੋਪਿਕ